नॉर्मल नट बोल्ट है जी, चेक करो जी, खुलता बंद होता। मैं एक मिनट दर्शकों तुम दिखा देना, मैं माइक रख के साइड भाजी, तुम दो मिनट माइक फड़ो। आखो कि ये दर्शकों प्रॉपर ही ये नॉर्मल नट है, नट बोल्ट है। मैं प्रॉपरली चेक कर लेना, बाद ना हो कितने ना कितने कोई किसी तरीके का फॉल्ट विच निकल गया। ये प्रॉपर नॉर्मल नट बोल्ट है जी भाजी, ये आप कर ले जी, लो जी आई मैनू फड़ा दो। हाँ जी, तो इनू इदा खोलन, इदा खोलन, इदा बंद करन थोड़ी काफ़ी एनर्जी लग गई, बहुत टाइम लग गया, लेकिन मैजिक दे विच इदा नहीं होता। मैजिक दे विच असी इनू इदा, पर यह तुसी कोई चुंबक चंबक लाई होगी पक्का? चुंबक नाल चीज़ां चिपक सकदियां, इन्नी तेजी नाल घूम नहीं सकदियां। एक बार भाजी दोबारा, एक बार दोबारा प्लीज़, ये हुण मेरे मन दे विच आ रहा, तुसी दोबारा करके जरूर दिखाओ। मैं एक बार माइक करियो प्लीज़, इनू एक बार दोबारा, मैं कैमरा मैन कहो क्लोजअप करके दिखाने की कोशिश कर रहा भी की चीज़ होंगी असल दे विच, दर्शक भी समझ। पर मैं हैरान हाँ, मैनू इतने 3-4 मिनट लग गए नट न वापस बोल्ट के पाँदे, तो भाजी ने 1 मिनट नहीं लाया, 10 मिंट ही लाए मड़े जे, खोल के परा करता। आ की है सर? ये रोड़ी है जी, पत्थर, पत्थर ते एक कागज है जी। ठीक है जी, इनू लपेट दो। अच्छा, इनू आपस रैप कर दा। मैं 2 मिनट वास्ते कैमरा रख देना, रख देना माइक। दर्शको आ मैं कुछ मूचू जहा करता है दा। ठीक, इनू होर आप कर दें। ठीक है, हाथ करो इनू चंगी तरह दब के, चंगी तरह दब के ते इत्थे रख दो, हुण इत्थे रख दो, कोई गल जी। हुण तुसी देखोगे नॉर्मली शायद कई बीबिया ने इस चीज़ नू अपने नाल रिलेट करके देखा होना कि बाबा आंदा और कोई बट्टा चकदा और कागज़ के बीच इदा लपेट के फड़ा देंदा, फिर कहिंदा कि अपनी रसोई के बीच जाके इनू खोलियो, रस्ते च नहीं खोलना, या भाई जिथे तुसी कल्ले हो अपना कीमती समान रखते हो उस जगह जाके खोलियो, जिवें तिजोरी वगैरह च। अच्छा, तो हुण जदों बीबियां उत्थे जाके खोल दियां उस पर्ची नू, उस पोर्टली नू, तो उहदे च आपां की पाया जी? पत्थर, रोड़ी, पत्थर पाया। इनू खोलो, हूँ ये समझ लो कि तुसी रसोई च आ गए और तुसी एक बीबी हो। ठीक है, मैं इनू हूँ खोलदा। एक दर्शक ये भी नोट कर लैन, मैं इन्होंने कहा तुसी ये मानो कि एक बीबी हो, यानी कि शरीयाम में इन्हों का जेंडर भी चेंज करता है। भाजी आ तो काजू निकलिया विचों, रोड़ी कितने गई? मैं इदा फ्लैश करूँगा जी, जिथे थोड़ा दिल करे मैनू स्टॉप कह दियो। ठीक है जी, अपने कार्ड बारे सोचो, बोलना नहीं है, सोचना है। नहीं, सर, रुकना नहीं है, रिपीट करते जाओ। नहीं, हौली हौली नहीं, तेज़ रिपीट करो, इदा अठी चेड़ ऑल डिफरेंट कार्ड्स जी, बिल्कुल अलग अलग कार्ड्स जी जी। ठीक है जी, मैं ऊपरों नीचे ड्रॉप करूँगा, जिथे मर्जी मैं स्टॉप कह दियो, स्टॉप। ओके, आ जो कार्ड है देख लो, कैमरा नु दिखा दो, मैनू ना दिखाई। दोस्तों एक कार्ड कट लिया मैं, आ तुसी वेख लो, इनू नोट कर लियो कितने मैं भी भुल जा, ये मैं भी वेख लिया जी। अच्छा, इत्थे उपर रख दो जी, लेकिन उपर रखे कार्ड नु लभना सौखा है, बिल्कुल, क्योंकि मैनू पता कि उपर ही पिया जी, आप इनू कट कर दिए। ठीक है, ये बिच विचाले कितने भी चला गया। ठीक है, लेकिन फिर भी क्योंकि कट मैं मारिया, हो सकता है दर्शक ये सोचन कि जादूगर है, उन्होंने तो पता ही होगा कितने रखे है। ठीक है, तो आप एक काम करते हैं, हूँ मैं नहीं करूँगा ये जादू। ठीक है, राइट जी जी। एक बाजारों में लेके आया सी खिलौना,
छोटा भीम जी जी आपां इहनूं चाबी दे दिंदे ਕਿਹੜੇ ਪੱਤੇ ਤੇ ਰੁਕਿਆ ਜੀ ਇਹ ਪੱਤਾ ਮੂਰਾ ਪਸਾ ਪੈਰ ਆ ਰਿਹਾ ਜੀ ਠੀਕ ਹੈ ਇੱਥੋਂ ਆਪਾਂ ਇਹਨੂੰ ਸੈਪਰੇਟ ਕਰ ਦਿੰਦੇ ਹਾਂ ਠੀਕ ਹੈ ਤਾਸ਼ ਨੂੰ ਠੀਕ ਹੈ ਦਰਸ਼ਕੋ ਹੁਣ ਆ ਕਾਰਡ ਤੇ ਜਿਹੜਾ ਖਡਾਉਣਾ ਸੀਗਾ ਇਹ ਰੁਕ ਗਿਆ ਆ ਕਾਰਡ ਆ ਪੱਤੇ ਤੇ ਰੁਕਦਾ ਤਾਂ ਵੀ ਤੁਹਾਡਾ ਪੱਤਾ ਨਹੀਂ ਸੀ ਹੋਣਾ ਜੀ ਜੇ ਇਸ ਤੋਂ ਅਗਲੇ ਪੱਤੇ ਤੇ ਰੁਕਦਾ ਉਹ ਵੀ ਤੁਹਾਡਾ ਪੱਤਾ ਨਹੀਂ ਹੋਣਾ ਸੀ ਬਿਲਕੁਲ ਇਹ ਕਿਸ ਪੱਤੇ ਤੇ ਆ ਕੇ ਰੁਕਿਆ ਇਸ ਪੱਤੇ ਤੇ ਜੀ ਠੀਕ ਹੈ ਜੀ ਜੀ और ये सेपरेट तुसी ही कीता जी हुन ए पत्ता सेपरेट हो चुका जी मैं इनू बदल नहीं सकदा ठीक है अपना पत्ता बोलो हुकम दा तिक्का तीन नंबर टिक्की हुकम थ्री ऑफ स्पेड्स जी जी ते जिस पत्ते ते छोटा भी माके रुकिया सीगा वो पत्ता हले भी इत्थे ही पिया जी इनू खोलो दिखा रहा तुहानू हां दिखा दो क्या बात है इतने कुछ समान रखे हुआ इन्होंने मैं सिक्के ही चक लैंना हाले फिलहाल ठीक है जी चेक करो जी किन्ने सिक्के सिक्के ने एक दो तीन ते चार ये चार सिक्के ने जी अपने को सब जेन्युइन है कोई दो सिक्के जुड़े हुए तो नहीं मैं एक बार फिर भी दर्शक भी कह रहे होंगे कि मैं आपस मिले ना हुई है ये चार ही सिक्के जड़े ने सैपरेट ने अलग अलग ने तो कले कले ने जी ठीक है तो इन्हों एक सिक्का मेरे हाथ से रख दो जी ਹਾਲੋ ਜੀ ਸਿੱਕੇ ਨੂੰ ਤੁਸੀਂ ਮੇਰੇ ਹੱਥੇ ਰੱਖਿਆ ਆਪਾਂ ਮੰਨ ਲੈਨੇ ਮੈਜਿਕ ਕੁਆਇਨ ਹੈ ਕੀ ਹੈ ਜੀ ਮੈਜਿਕ ਕੁਆਇਨ ਲੇਕਿਨ ਹਲੇ ਇਹਦੀ ਪਾਵਰ ਘੱਟ ਹੈ ਠੀਕ ਹੈ ਤਾਂ ਇਹਦੀ ਪਾਵਰ ਵਧਾਉਣ ਲਈ ਮੈਨੂੰ ਥੋੜੀ ਜਿਹੀ ਕਿਸੇ ਦੀ ਪਾਵਰ ਚਾਹੀਦੀ ਹੈ ਠੀਕ ਹੈ ਉਹਦੇ ਲਈ ਮੈਂ ਚਾਹਨਾ ਫੂਕ ਮਾਰ ਦੋ ਤੁਹਾਡੀ ਫੂਕ ਨਾਲ ਇਹਦੀ ਪਾਵਰ ਵਧਦੀ ਮੈਜਿਕ ਕੁਆਇਨ ਮੇਰੇ ਲੈਫਟ ਹੈਂਡ 'ਚ ਤੇ ਨਾਰਮਲ ਕੁਆਇਨ ਮੇਰੇ ਰਾਈਟ ਹੈਂਡ 'ਚ ਜੀ ਆ ਮੈਜਿਕ ਕੁਆਇਨ ਇਹ ਨਾਰਮਲ ਕੁਆਇਨ ਮੁੱਠੀ ਬੰਦ ਹੈ ਜੀ ਮੈਜਿਕ ਕੁਆਇਨ ਕਿੱਥੇ ਹੈ ਇੱਧਰ ਜੀ ਤੇ ਨਾਰਮਲ ਕੁਆਇਨ ਉੱਧਰ ਹੈ ਜੀ ਨਹੀਂ ਇੱਧਰ ਕੁਛ ਨਹੀਂ ਭਾਜੀ ਦੋਨੋਂ ਇੱਧਰ ਹੈ ਕਿਉਂਕਿ ਨਹੀਂ ਸ਼ਾਇਦ ਦਰਸ਼ਕਾਂ ਨੂੰ ਵੀ ਸ਼ੱਕ ਹੋ ਰਿਹਾ ਹੋਗਾ ਜਾਂ ਕਿਸੇ ਨੂੰ ਤੁਹਾਡੀ ਟੀਮ ਮੈਂਬਰਸ ਨੂੰ ਵੀ ਸ਼ੱਕ ਹੋ ਰਿਹਾ ਹੋਏਗਾ ਕਿ ਸ਼ਾਇਦ ਮੇਰੇ ਕਫ 'ਚ ਕੋਈ ਸਿਸਟਮ ਹੈ ਜਿਸ ਤੋਂ ਕੋਇਨ ਅੰਦਰ ਜਾਂਦਾ ਹੋਏਗਾ ਜਾਂ ਬਾਹਰ ਆਉਂਦਾ ਹੋਏਗਾ ਲੇਕਿਨ ਅਜਿਹਾ ਸਿਸਟਮ ਜਾਦੂਗਰਾਂ ਦੇ ਹੱਥ 'ਚ ਕੰਮ ਕਰ ਸਕਦਾ ਕਿਸੇ ਹੋਰ ਦੇ ਨਹੀਂ ਹੁਣ ਤਿੰਨ ਕੋਇਨ ਕਿਹਦੇ ਕੋਲ ਮੇਰੇ ਕੋਲ ਤੇ ਇੱਕ ਕੋਇਨ ਤੁਹਾਡੇ ਕੋਲ ਤੇ ਤਿੰਨ ਤੁਹਾਡੇ ਕੋਲ ਤੇ ਇੱਕ ਮੇਰੇ ਕੋਲ ਮੇਰੇ ਕੋਲ ਤਿੰਨ ਕਿਹਦੇ ਕੋਲ ਮੇਰੇ ਕੋਲ ਤੇ ਇੱਕ ਤੁਹਾਡੇ ਕੋਲ ਮੇਰੇ ਕੋਲ ਤਾਂ ਕੁਝ ਨਹੀਂ ਹੈ ਜੀ ਆਪਦਾ ਹੱਥ ਚੈੱਕ ਕਰੋ ਆਪਦਾ ਹੱਥ ਚੈੱਕ ਕਰੋ अच्छा इन्हें जो मैजिक कॉइन केड़ा याद है तुम्हें कुछ ये जो नहीं पाजी ये सारे सेम जी दिख रहे हैं एक हिंट दवा हाँ जी मैजिक कॉइन वही जिते तुसी फूक मारी थी हुण ए मैनू किवें पता लगू मैं किहदे फूक मारी सी कड़ी पेस्ट करदे आ एक मिनट चलो चलो आप फिर भी एक अंदाजा लाउने दर्शको शातिर चीज है और एक जंबू कॉइन है स्टेज ते आके वो कहंदे कि असीं जो भी कर रहे हाथ की सफाई चलाकी कर रहे ਉੱਥੇ ਇੱਕ ਮੈਨੂੰ ਜੋ ਫਰਕ ਨਜ਼ਰ ਆਇਆ ਸਾਧੂ ਸੰਤਾਂ ਔਰ ਜਾਦੂਗਰਾਂ ਦੇ ਵਿੱਚ ਜਾਦੂਗਰ ਬੁੱਧੂ ਬਣਾਉਣ ਦਾ ਪੈਸਾ ਲੈਂਦਾ ਹੈ ਲੇਕਿਨ ਬਾਬੇ ਜਾਂ ਸਾਧੂ ਸੰਤ ਬੁੱਧੂ ਬਣਾ ਕੇ ਪੈਸਾ ਲੈਂਦੇ ਆ ਇਹ ਬੁੱਧੂ ਬਣਾਉਣ ਦਾ ਪੈਸਾ ਔਰ ਬੁੱਧੂ ਬਣਾ ਕੇ ਪੈਸਾ ਲੈਣ ਦਾ ਜੋ ਡਿਫਰੈਂਸ ਹੈ ਇਹਦੇ 'ਚ ਬੇਈਮਾਨੀ ਔਰ ਇਮਾਨਦਾਰੀ ਦਾ ਡਿਫਰੈਂਸ ਹੈ ਉਹਨਾਂ ਦੀ ਉਹ ਇਮਾਨਦਾਰੀ ਜੋ ਮੈਨੂੰ ਪਸੰਦ ਆਈ ਮੈਂ ਫਿਰ ਇਸ ਲਾਈਨ ਦੇ ਵਿੱਚ ਹੋਰ ਅੱਗੇ ਜਦੋਂ ਦੋ ਚਾਰ ਟ੍ਰਿਕਾਂ ਸਿੱਖੀਆਂ ਯਾਰਾਂ ਦੋਸਤਾਂ 'ਚ ਦਿਖਾਈਆਂ ਪਸੰਦ ਕੀਤਾ ਅਤੇ ਤਾਲੀ ਮਿਲੀ ਉਹ ਜਦੋਂ ਕੁਛ ਯਾਰਾਂ ਦੋਸਤਾਂ ਦੇ ਵਿੱਚ ਇੱਕ ਹੁੰਦਾ ਕਿ ਅਸੀਂ ਕੁਛ ਅਲੱਗ ਜਿਹਾ ਕਰਕੇ ਦਿਖਾਇਆ ਤਾਂ ਇੱਕ ਵੀ ਆਈ ਪੀ ਸਟੇਟਸ ਮਿਲਣਾ ਸ਼ੁਰੂ ਹੋ ਜਾਂਦਾ ਇੱਕ ਪਹਿਚਾਣ ਬਣ ਜਾਂਦੀ ਹੈ ਵੀ ਮਨੋਜ ਆ ਗਿਆ ਜੇ ਜਾਦੂਗਰ ਆ ਗਿਆ ਅਤੇ ਉਹ ਉਹ ਜਿਹੜਾ ਯਾਰਾਂ ਦੋਸਤਾਂ ਤੋਂ ਇੱਕ ਜਿਹੜਾ ਰੁਤਬਾ ਜਿਹਾ ਮਿਲ ਰਿਹਾ ਸੀਗਾ ਜਦੋਂ ਵੀ ਮੈਂ ਜਾਣਾ ਉਹਨੂੰ ਯਾਰ ਆ ਬੈਠ ਸਾਨੂੰ ਦਿਖਾ ਕੁਛ ਉਹ ਤਾਰੀਫ ਮਿਲਣੀ ਉਹਨੇ ਹੋਰ ਹੱਲਾਸ਼ੇਰੀ ਦਿੱਤੀ ਕਿ ਵੀ ਇਸ ਕਾਰਡ ਨੂੰ ਹੋਰ ਸਿੱਖੋ ਮੈਂ ਇੱਕ ਟ੍ਰਿਕ ਤੋਂ ਦੋ ਟ੍ਰਿਕ ਤੋਂ ਦਸ ਟ੍ਰਿਕ ਅੱਗੇ ਸਿੱਖਦੇ ਛੇਵੀਂ ਕਲਾਸ ਤੋਂ ਸ਼ੁਰੂ ਹੋਇਆ ਇਹ ਸਫ਼ਰ ਦਸਵੀਂ ਤੱਕ ਆਉਂਦੇ ਆਉਂਦੇ ਮੈਂ ਇੰਨਾ ਕੁ ਸਿੱਖ ਗਿਆ ਸੀਗਾ ਕਿ ਉਸ ਜ਼ਮਾਨੇ ਦੇ ਸਾਡੇ ਕਹਿੰਦੇ ਕਹਾਉਂਦੇ ਜੋ ਜਾਦੂਗਰ ਸੀਗੇ ਉਹਨਾਂ ਦੇ ਵਿੱਚੋਂ ਵੀ ਕੁਛ ਮੇਰੇ ਕੋਲ ਆ ਕੇ ਨਵੀਆਂ ਨਵੀਆਂ ਟ੍ਰਿਕਾਂ ਸਿੱਖ ਕੇ ਜਾਂਦੇ ਸੀ
एक टाइम ऐसा आया सीखने तो बाद मैं ओपन चैलेंज देना शुरू करता ज्योतिषियों जे जेडे भी कहें कि विज्ञान है आ जाओ सामने तो सिद्ध करके दिखाओ। तो ईवन के एक टाइम तो मैं ऐसी चुनौती भी इशू करती सी या तो थोड़ी सारी प्रॉपर्टी मेरी या मेरी सारी प्रॉपर्टी थोड़ी एक दूजे गलत प्रूफ कर। हाँ अच्छा। तो और अज तक मैं कोई कदे कोई कुछ चुनौती हारिया नहीं है और हालांकि जेड़े हारे है वो बाद मुकर के नहीं होता यार हंसी मजाक वाली गल सी। उस जमाने के हिसाब न तरीका ठीक सी अपने सीक्रेट्स नू सिक्योर रखने वास्ते लेकिन उस तरीके ने कित ना कि एक नवा अंधविश्वास क्रिएट करना शुरू करता इस आर्ट के प्रति। उस अंधविश्वास के कारण की होया कि इस आर्ट नू 16 कलावां दे विच्चों सब तो उपरला आर्ट गिनिया गया है उसके बावजूद भी समाज के उन्नी असैप्टेंस नहीं है उन्नी इज्जत नहीं रिस्पैक्ट नहीं हुई जिनी कि इस कला हकदार है। सत श्री अकाल जी सारा नूं, मैं गुरप्रीत सिंह बल पंजाब न्यूज़ देख रहा तुहाडा स्वागत करदा ते उम्मीद करदा दोस्तों तुसीं ठीक ठाक होवोगे। दोस्तों अज दी वीडियो उहनां वास्ते है जिहड़े अपनी जिंदगी तो थक हार के बैठ के 5 मिंट का टाइम कढ लो जे जिंदगी दे विच निराश हो दिन चंगा नहीं चढ़िया तो मैं दावे ना कह सकदा कि यह वीडियो तुहाडा दिन बना दूगी। वह इस करके क्योंकि ये वीडियो दे विच अक्सर जब छोटा मैं स्कूल दे विच हुंदा सी ना 8वीं 9वीं की गल है साढ़े स्कूल च केरां एक जादूगर आ गया जादूगर ने एक जादू दिखाया कहिंदे वी आ 100 दा नोट है 100 दे नोट नूं मैं दो हिस्से करते ते उस तो बाद एक मंत्र जिहा मारिया वो 100 दा नोट दो हिस्सों चों एक हिस्से का हो जांदा है। चलो काल बनी मन दे विच वी ये ट्रिक तो मैं भी कर लूँगा मैं भी क्लास दे विच जाके एक जादूगर बन दे मारे ने एक नोट लिया 100 दा नहीं सच 10 रुपये का नोट सी चलो साढ़े वास्ते भी 100 बराबर सी मैं 10 रुपये का नोट लैके विचों पाड़ता मैं भी एक मंत्र जिहा मार के घुमाउण दी कोशिश की पर उस तो बाद मेरे घुट बहुत पई। पर अज जिहड़ियां ट्रिकां तुहानूं दिखाऊंगा ना तो जिहड़ी वीडियो पेश करन लग्गिया ये इन्नी कु रोमांचक होने वाली है इन्नी कु एंटरटेनिंग होने वाली है तो बाई दी लाइफ एक इन्नी कु ज़्यादा इंस्पिरेशनल आ मैनू लगता है जे जिंदगी तो निराश हो थक हार चुके हो कुछ करन दा मन नहीं करता आ वीडियो वेख के मैं दावा कर सकदा तुहाडा दिन बन जाऊगा। मेरे नाल अज मैजिशियन मनोज जैन जी होणगे उहनां दे फादर साहब चंद्रशेखर जी होणगे हर एक गल करूंगा तो एक ट्विस्ट है कहानी दे विच वो बिल्कुल अंत दे विच दसांगे। सब तो पहला भाजी उन्हां दा स्वागत करदे भाजी सत श्री अकाल ठीक ठाक हो जी। नमस्कार जी। सेहत किवें? बस वधिया सर। भाजी सत श्री अकाल ठीक ठाक हो? हाँ जी ठीक। सेहत किवें तुहाडी? बस ऐसे ठीक ही है। ठीक हो? ऐसे ठीक है। अच्छा भाजी शुरुआत करदे आं हुण वैसे तुहाडी एज किन्नी होगी किन्नी उम्र होगी? मैं 46 साल हो गए सर। 46 साल दी उम्र होगी ते इस लाइन दे विच एज अ मैजिशियन नूं तुहानूं किन्ने साल हो गए? एज अ मैजिशियन तां शायद 30 साल तो ज़्यादा हो गए। 30 साल ते लेकिन प्रोफेशनली मैं इस फील्ड दे विच आया 2015 तो बाद। अच्छा उस तो पहला यानी कि तुसी दिखाओ शौकिया यारा दोस्तों ने दिखा लिया। अच्छा। या कोई छोटे मोटे स्कूल दे या कर दे फंक्शन च कर लिया। ठीक है लेकिन वो सिर्फ तालियां वास्ते मनोरंजन का एक जरिया रखे बस। प्रोफेशनली मैं 2015 ਦੇ ਵਿੱਚ ਸ਼ੁਰੂ ਕੀਤਾ ਹੈ। ਅੱਛਾ ਮਨ ਦੇ ਵਿੱਚ ਜਿਵੇਂ ਕਿ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਹੁੰਦਾ ਜਿਵੇਂ ਮੈਂ ਛੋਟੇ ਹੁੰਦੇ ਮੈਂ ਵੀ ਸੋਚਦਾ ਹੁੰਦਾ ਸੀ ਕਿ ਮੈਂ ਡਾਕਟਰ ਬਣੂੰਗਾ ਆਪਰੇਸ਼ਨ ਆਪਰੂਸ਼ਨ ਕਰਿਆ ਕਰਾਂਗੇ ਪਰ ਆ ਮਾਈਕ ਲਾ ਕੇ ਤੁਹਾਡੇ ਸਾਹਮਣੇ ਬੈਠਾ ਤੁਹਾਡੇ ਮਨ ਦੇ ਵਿੱਚ ਕੀ ਸੀ ਤੁਹਾਡਾ ਕੀ ਸੁਪਨਾ ਸੀ? ਮੇਰਾ ਸੁਪਨਾ ਜੇ ਕਹੋ ਤਾਂ ਸ਼ਕਤੀਮਾਨ ਆਉਂਦਾ ਸੀ ਜਾਂ ਸੁਪਰਮੈਨ ਵਗੈਰਾ ਸਪਾਈਡਰਮੈਨ ਵਗੈਰਾ ਇਹਨਾਂ 'ਚੋਂ ਇੱਦਾਂ ਦਾ ਕੋਈ ਸੁਪਰ ਹੀਰੋ ਬਣਾਂਗੇ ਤਾਂ ਪਰ ਉਹਦੇ ਲਈ ਸ਼ਕਤੀਆਂ ਚਾਹੀਦੀਆਂ ਅਤੇ ਸ਼ਕਤੀਆਂ ਕਿੱਥੋਂ ਮਿਲਣੀਆਂ ਕਹਿੰਦੇ ਜੀ ਸਾਧੂ ਸੰਤਾਂ ਕੋਲੋਂ ਇਹਨਾਂ ਕੋਲ ਬੜੀਆਂ ਸ਼ਕਤੀਆਂ ਹੁੰਦੀਆਂ ਜੇ ਆਸ਼ੀਰਵਾਦ ਦੇ ਦੇਣ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ। ਮੈਂ ਸਾਧੂ ਸੰਤਾਂ ਦੇ ਪਿੱਛੇ ਹੋ ਲਿਆ। ਅੱਛਾ। ਅਤੇ ਜਦੋਂ ਪਤਾ ਲੱਗਿਆ ਕਿ ਉਹਨਾਂ ਦੇ ਸਾਰੇ ਜਿੰਨੇ ਵੀ ਚਮਤਕਾਰ ਹੈ ਉਹ ਸਭ ਢੋਂਗ ਹੈ ਫਿਰ ਉਹਨਾਂ ਤੋਂ ਮਨ ਹਟਿਆ ਫਿਰ ਕਿਸੇ ਨੇ ਕਿਹਾ ਜੋਤਿਸ਼ ਜਿਹੜੇ ਹੈ ਭਵਿੱਖ ਦੇਖ ਲੈਂਦੇ ਆ। ਅੱਛਾ। ਅਤੇ ਬਈ ਜਿਹੜਾ ਭਵਿੱਖ ਦੇਖ ਕੇ ਵੀ ਆਪਾਂ ਕੱਲ੍ਹ ਕੀ ਹੋਣਾ ਅੱਜ ਪਤਾ ਲੱਗ ਜਾਏ ਤਾਂ ਇਹਦੇ ਨਾਲ ਵੀ ਆਪਾਂ ਬਹੁਤ ਕੁਛ ਕਰ ਸਕਦੇ ਹਾਂ। ਜੋਤਿਸ਼ ਸਿੱਖਣ ਵੱਲ ਚੱਲ ਤੁਰ ਪਏ ਪਤਾ ਲੱਗਿਆ ਉਹ ਵੀ ਤੀਰ ਤੁੱਕੇ ਹੈ
ਅਤੇ ਇੱਕ ਟਾਈਮ ਐਸਾ ਆਇਆ ਸਿੱਖਣ ਤੋਂ ਬਾਅਦ ਮੈਂ ਓਪਨ ਚੈਲੇਂਜ ਦੇਣਾ ਸ਼ੁਰੂ ਕਰਤਾ ਜੋਤਿਸ਼ੀਆਂ ਨੂੰ, ਜੇ ਜਿਹੜੇ ਵੀ ਕਹਿੰਦੇ ਕਿ ਕੋਈ ਵਿਗਿਆਨ ਹੈ ਆ ਜਾਓ ਸਾਹਮਣੇ ਅਤੇ ਸਿੱਧ ਕਰਕੇ ਦਿਖਾਓ। ਅਤੇ ਈਵਨ ਕਿ ਇੱਕ ਟਾਈਮ 'ਤੇ ਮੈਂ ਐਸੀ ਚੁਣੌਤੀ ਵੀ ਇਸ਼ੂ ਕਰਤੀ ਸੀਗੀ, ਜਾਂ ਤਾਂ ਤੁਹਾਡੀ ਸਾਰੀ ਪ੍ਰੋਪਰਟੀ ਮੇਰੀ ਜਾਂ ਮੇਰੀ ਸਾਰੀ ਪ੍ਰੋਪਰਟੀ ਤੁਹਾਡੀ, ਜੇ ਇੱਕ ਦੂਜੇ ਨੂੰ ਗਲਤ ਪ੍ਰੂਫ ਕਰ। ਹਾਂ ਅੱਛਾ। ਅਤੇ ਔਰ ਅੱਜ ਤੱਕ ਮੈਂ ਕੋਈ ਕਦੇ ਕੋਈ ਚੁਣੌਤੀ ਹਾਰਿਆ ਨਹੀਂ ਹੈ। ਔਰ ਹਾਲਾਂਕਿ ਜਿਹੜੇ ਹਾਰੇ ਹੈ ਉਹ ਬਾਅਦ 'ਚ ਮੁੱਕਰ ਕੇ ਨਹੀਂ, ਉਹ ਤਾਂ ਯਾਰ ਹਸੀ ਮਜ਼ਾਕ ਵਾਲੀ ਗੱਲ ਸੀ। ਅਤੇ ਯਾਨੀ ਇੱਦਾਂ ਦਾ ਕਰਦਾ ਸਫ਼ਰ ਲੰਘਿਆ। ਸ਼ੁਰੂਆਤ ਕਿਹੜੇ ਸਾਲ ਦੀ, ਏਜ ਕਿੰਨੀ? ਉਹੀ ਮੈਂ ਦੱਸ ਰਿਹਾ ਜੀ। ਅਤੇ ਉਸ ਤੋਂ ਬਾਅਦ ਕਿਸੇ ਨੇ ਕਿਹਾ ਵੀ ਜਾਦੂਗਰ ਵੀ ਸਟੇਜ 'ਤੇ ਬੜਾ ਕੁਛ ਕਰ ਦਿੰਦੇ ਆ, ਕੋਈ ਐਂ ਹੱਥ ਕਰਦਾ ਚੀਜ਼ ਆ ਗਈ, ਐਂ ਹੱਥ ਕੀਤਾ ਚੀਜ਼ ਗਾਇਬ ਹੋ ਗਈ, ਕੁਛ ਹਵਾ 'ਚ ਉਡਾ ਦਿੱਤਾ, ਵੀ ਇਹਨਾਂ ਕੋਲ ਜ਼ਰੂਰ ਕੋਈ ਚਮਤਕਾਰ ਹੋਏਗਾ। ਮੈਂ ਜਾਦੂਗਰਾਂ ਦੇ ਪਿੱਛੇ ਜਾਣਾ ਸ਼ੁਰੂ ਕਰਤਾ। ਅੱਛਾ। ਜਦੋਂ ਉਹਨਾਂ ਦੇ ਨਾਲ ਲੱਗਿਆ ਤਾਂ ਇੱਕ ਚੀਜ਼ ਨਜ਼ਰ ਆਈ ਕਿ ਇੱਕ ਐਸੀ ਓਨੈਸਟ ਆਰਟ ਹੈ ਜਿਹਦਾ ਮਕਸਦ ਲੋਕਾਂ ਨੂੰ ਐਂਟਰਟੇਨ ਕਰਨਾ ਹੈ। ਉਹ ਸਟੇਜ 'ਤੇ ਆ ਕੇ ਉਹ ਕਹਿੰਦੇ ਕਿ ਅਸੀਂ ਜੋ ਵੀ ਕਰ ਰਹੇ ਹਾਂ ਹੱਥ ਦੀ ਸਫਾਈ ਚਲਾਕੀ ਕਰ ਰਹੇ ਹਾਂ। ਅਤੇ ਉੱਥੇ ਇੱਕ ਮੈਨੂੰ ਜੋ ਫਰਕ ਨਜ਼ਰ ਆਇਆ ਸਾਧੂ ਸੰਤਾਂ ਔਰ ਜਾਦੂਗਰਾਂ ਦੇ ਵਿੱਚ, ਜਾਦੂਗਰ ਬੁੱਧੂ ਬਣਾਉਣ ਦਾ ਪੈਸਾ ਲੈਂਦਾ ਹੈ, ਲੇਕਿਨ ਬਾਬੇ ਜਾਂ ਸਾਧੂ ਸੰਤ ਬੁੱਧੂ ਬਣਾ ਕੇ ਪੈਸਾ ਲੈਂਦੇ ਆ। ਇਹ ਬੁੱਧੂ ਬਣਾਉਣ ਦਾ ਪੈਸਾ ਔਰ ਬੁੱਧੂ ਬਣਾ ਕੇ ਪੈਸਾ ਲੈਣ ਦਾ ਜੋ ਡਿਫਰੈਂਸ ਹੈ, ਇਹਦੇ 'ਚ ਬੇਈਮਾਨੀ ਔਰ ਇਮਾਨਦਾਰੀ ਦਾ ਡਿਫਰੈਂਸ ਹੈ। ਉਹਨਾਂ ਦੀ ਉਹ ਇਮਾਨਦਾਰੀ ਜੋ ਮੈਨੂੰ ਪਸੰਦ ਆਈ, ਮੈਂ ਫਿਰ ਇਸ ਲਾਈਨ ਦੇ ਵਿੱਚ ਹੋਰ ਅੱਗੇ ਜਦੋਂ ਦੋ ਚਾਰ ਟ੍ਰਿਕਾਂ ਸਿੱਖੀਆਂ, ਯਾਰਾਂ ਦੋਸਤਾਂ 'ਚ ਦਿਖਾਈਆਂ, ਪਸੰਦ ਕੀਤਾ ਅਤੇ ਤਾਲੀ ਮਿਲੀ। ਉਹ ਜਦੋਂ ਕੁਛ ਯਾਰਾਂ ਦੋਸਤਾਂ ਦੇ ਵਿੱਚ ਇੱਕ ਹੁੰਦਾ ਕਿ ਅਸੀਂ ਕੁਛ ਅਲੱਗ ਜਿਹਾ ਕਰਕੇ ਦਿਖਾਇਆ ਤਾਂ ਇੱਕ ਵੀ ਆਈ ਪੀ ਸਟੇਟਸ ਮਿਲਣਾ ਸ਼ੁਰੂ ਹੋ ਜਾਂਦਾ ਹੈ, ਅਤੇ ਪਹਿਚਾਣ ਬਣ ਜਾਂਦੀ ਹੈ ਵੀ ਮਨੋਜ ਆ ਗਿਆ ਜਾਂ ਜਾਦੂਗਰ ਆ ਗਿਆ। ਅਤੇ ਉਹ ਜਿਹੜਾ ਯਾਰਾਂ ਦੋਸਤਾਂ ਤੋਂ ਇੱਕ ਜਿਹੜਾ ਆਹ ਰੁਤਬਾ ਜਿਹਾ ਮਿਲ ਰਿਹਾ ਸੀਗਾ, ਜਦੋਂ ਵੀ ਮੈਂ ਜਾਣਾ ਉਹਨੂੰ ਯਾਰ ਆ ਬੈਠ ਸਾਨੂੰ ਦਿਖਾ ਕੁਛ, ਉਹ ਤਾਰੀਫ ਮਿਲਣੀ, ਉਹਨੇ ਹੋਰ ਹੱਲਾਸ਼ੇਰੀ ਦਿੱਤੀ ਕਿ ਵੀ ਇਸ ਕਾਰਡ ਨੂੰ ਹੋਰ ਸਿੱਖੋ। ਮੈਂ ਇੱਕ ਟ੍ਰਿਕ ਤੋਂ ਦੋ ਟ੍ਰਿਕ, ਦੋ ਟ੍ਰਿਕ ਤੋਂ 10 ਟ੍ਰਿਕ ਅੱਗੇ ਸਿੱਖਦੇ ਸਿੱਖਦੇ ਸਿੱਖਦੇ, ਮਤਲਬ 6ਵੀਂ ਕਲਾਸ ਤੋਂ ਸ਼ੁਰੂ ਹੋਇਆ ਇਹ ਸਫ਼ਰ, 10ਵੀਂ ਤੱਕ ਆਉਂਦੇ ਆਉਂਦੇ ਮੈਂ ਇੰਨਾ ਕੁ ਸਿੱਖ ਗਿਆ ਸੀਗਾ ਕਿ ਉਸ ਜ਼ਮਾਨੇ ਦੇ ਸਾਡੇ ਕਹਿੰਦੇ ਕਹਾਉਂਦੇ ਜੋ ਜਾਦੂਗਰ ਸੀਗੇ ਉਹਨਾਂ ਦੇ ਵਿੱਚੋਂ ਵੀ ਕੁਛ ਮੇਰੇ ਕੋਲ ਆ ਕੇ ਨਵੀਆਂ ਨਵੀਆਂ ਟ੍ਰਿਕਾਂ ਸਿੱਖ ਕੇ ਜਾਂਦੇ ਸੀ। ਅਤੇ ਔਰ ਲੇਕਿਨ ਕਿਉਂਕਿ ਉਹ ਮੰਨੇ ਹੋਏ ਜਾਦੂਗਰ ਸੀਗੇ, ਉਹ ਸਾਹਮਣੇ ਨਹੀਂ ਸੀ ਆਉਂਦੇ ਉਸ ਵੇਲੇ, ਅਤੇ ਔਰ ਕਹਿੰਦੇ ਸੀ ਕਿਸੇ ਨੂੰ ਦੱਸੀ ਨਾ ਕਿ ਮੈਂ ਤੇਰੇ ਤੋਂ ਸਿੱਖ ਕੇ ਗਏ, ਪਰ ਤੁਹਾਡੇ ਕੋਲ ਆ ਕੇ ਸਿੱਖ ਕੇ ਜਾਂਦੇ। ਜੀ ਜੀ, ਕਿਆ ਬਾਤ। ਅੱਛਾ, ਉੱਥੋਂ ਸਫ਼ਰ ਯਾਨੀ ਕਿ 6ਵੀਂ ਕਲਾਸ ਤੋਂ ਇਹ ਸਫ਼ਰ ਸ਼ੁਰੂ ਹੋਇਆ ਸੀਗਾ, ਅਤੇ ਉਸ ਤੋਂ ਬਾਅਦ ਹੁਣ ਚੱਲਦਾ ਤੁਸੀਂ ਐਜ਼ ਅ ਪ੍ਰੋਫੈਸ਼ਨ ਹੁਣ ਇਸ ਫੀਲਡ ਦੇ ਵਿੱਚ ਬੈਠੇ ਹੋ। ਅੱਛਾ, ਕੋਈ ਹੁਣ ਟ੍ਰਿਕਸ ਸਾਨੂੰ ਵੀ ਦਿਖਾਓ ਫਿਰ, ਸ਼ੁਰੂਆਤ ਆਪਾਂ ਕਿਸੇ ਟ੍ਰਿਕਸ ਤੋਂ ਕਰੀਏ, ਕਿਉਂਕਿ ਜਿਵੇਂ ਦਰਸ਼ਕਾਂ ਦੇ ਜਿਹੜੇ ਹੁਣ ਵੇਖ ਰਹੇ ਨੇ, ਕਿਉਂਕਿ ਮੈਜਿਕ ਦੇਖਣਾ, ਜਾਦੂ ਵੇਖਣਾ ਮੈਨੂੰ ਲੱਗਦਾ ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡਾ ਵੱਡਾ ਬਜ਼ੁਰਗ ਵੀ ਬੜਾ ਚਾਹਵਾਨ ਹੁੰਦਾ ਵੀ ਅਸੀਂ ਕੋਈ ਟ੍ਰਿਕਸ ਦੇਖੀਏ। ਜੀ ਚਲੋ, ਇੱਥੇ ਕੁਛ ਸਮਾਨ ਰੱਖਿਆ ਹੋਇਆ ਇਹਨਾਂ ਦੇ ਵਿੱਚੋਂ, ਮੈਂ ਸਿੱਕੇ ਹੀ ਚੱਕ ਲੈਂਦਾ ਹਾਲੇ ਫਿਲਹਾਲ। ਠੀਕ ਹੈ ਜੀ, ਚੈੱਕ ਕਰੋ ਜੀ ਕਿੰਨੇ ਸਿੱਕੇ ਹੈ। ਇਹ ਸਿੱਕੇ ਨੇ 1, 2, 3 ਅਤੇ 4, ਇਹ 4 ਸਿੱਕੇ ਨੇ ਜੀ ਆਪਣੇ ਕੋਲ, ਸਭ ਜੈਨੂਅਨ ਹੈ, ਕੋਈ 2 ਸਿੱਕੇ ਜੁੜੇ ਹੋਏ ਤਾਂ ਨਹੀਂ। ਮੈਂ ਇੱਕ ਵਾਰ ਫਿਰ ਵੀ, ਦਰਸ਼ਕ ਵੀ ਕਹਿ ਰਹੇ ਹੋਣਗੇ ਕਿਤੇ ਮੈਂ ਆਪਸ 'ਚ ਮਿਲੇ ਨਾ ਹੋਈਏ, ਇਹ ਚਾਰੇ ਸਿੱਕੇ ਜਿਹੜੇ ਨੇ ਸੈਪਰੇਟ ਨੇ, ਅਲੱਗ ਅਲੱਗ ਨੇ ਅਤੇ ਇਕੱਲੇ ਇਕੱਲੇ ਨੇ ਜੀ। ਠੀਕ ਹੈ ਜੀ, ਅਤੇ ਇਹਨਾਂ 'ਚੋਂ ਇੱਕ ਸਿੱਕਾ ਮੇਰੇ ਹੱਥ 'ਤੇ ਰੱਖ ਦਿਓ ਜੀ। ਆ ਲਓ ਜੀ, ਜੇ ਸਿੱਕੇ ਨੂੰ ਤੁਸੀਂ ਮੇਰੇ ਹੱਥ 'ਤੇ ਰੱਖਿਆ, ਆਪਾਂ ਮੰਨ ਲੈਂਦੇ ਮੈਜਿਕ ਕੋਇਨ ਹੈ, ਕੀ ਹੈ ਜੀ? ਮੈਜਿਕ ਕੋਇਨ, ਲੇਕਿਨ ਹਾਲੇ ਇਹਦੀ ਪਾਵਰ ਘੱਟ ਹੈ। ਠੀਕ ਹੈ, ਤਾਂ ਇਹਦੀ ਪਾਵਰ ਵਧਾਉਣ ਲਈ ਮੈਨੂੰ ਥੋੜ੍ਹੀ ਜਿਹੀ ਕਿਸੇ ਦੀ ਪਾਵਰ ਚਾਹੀਦੀ ਹੈ। ਠੀਕ ਹੈ, ਉਹਦੇ ਲਈ ਮੈਂ ਚਾਹੁੰਦਾ ਫੂਕ ਮਾਰ ਦਿਉ, ਤੁਹਾਡੀ ਫੂਕ ਨਾਲ ਇਹਦੀ ਪਾਵਰ ਵੱਧ ਗਈ। ਮੈਜਿਕ ਕੋਇਨ ਮੇਰੇ ਲੈਫਟ ਹੈਂਡ 'ਚ ਅਤੇ ਨੋਰਮਲ ਕੋਇਨ ਮੇਰੇ ਰਾਈਟ ਹੈਂਡ 'ਚ ਜੀ। ਆਹ ਮੈਜਿਕ ਕੋਇਨ, ਇਹ ਨੋਰਮਲ ਕੋਇਨ, ਮੁੱਠੀ ਬੰਦ ਹੈ ਜੀ। ਮੈਜਿਕ ਕੋਇਨ ਕਿੱਥੇ ਹੈ? ਇੱਧਰ ਜੀ। ਅਤੇ ਨੋਰਮਲ ਕੋਇਨ? ਉੱਧਰ ਹੈ ਜੀ। ਨਹੀਂ ਇੱਧਰ ਕੁਛ ਨਹੀਂ ਭਾਅ ਜੀ, ਦੋਨੋਂ ਇੱਧਰ ਹੈ, ਕਿਉਂਕਿ ਇਹ ਮੈਜਿਕ ਕੋਇਨ ਹੈ, ਇਹ ਆਪਣੇ ਮੈਜਿਕ ਨਾਲ ਦੂਜੇ ਕੋਇਨ ਨੂੰ ਵੀ ਆਪਣੇ ਕੋਲ ਬੁਲਾ ਲੈਂਦਾ। ਹੁਣ ਇਹ ਦੋਨੋਂ ਕੋਇਨ ਮੇਰੇ ਲੈਫਟ ਹੈਂਡ 'ਚ ਅਤੇ ਇੱਕ ਕੋਇਨ ਮੇਰੇ ਰਾਈਟ ਹੈਂਡ 'ਚ। ਠੀਕ, ਦੋ ਕੋਇਨ ਕਿੱਥੇ ਹੈ ਜੀ? ਇੱਧਰ ਜੀ। ਅਤੇ ਇੱਕ ਕੋਇਨ? ਉੱਧਰ। ਨਹੀਂ ਭਾਅ ਜੀ, ਫਿਰ ਤੁਸੀਂ ਧਿਆਨ ਨਾਲ ਨਹੀਂ ਦੇਖਿਆ, ਤਿੰਨੋਂ ਇੱਧਰ ਹੈ, ਕਿਉਂਕਿ ਇਹ ਮੈਜਿਕ ਕੋਇਨ ਹੈ, ਇਹ ਆਪਣੇ ਮੈਜਿਕ ਨਾਲ ਦੂਜੇ ਕੋਇਨਸ ਨੂੰ ਵੀ ਆਪਣੇ ਕੋਲ ਬੁਲਾਉਂਦਾ, ਆਪਣਾ ਹੱਥ ਦਿਓ। ਹੁਣ ਇਹ ਤਿੰਨੋਂ ਕੋਇਨ ਤੁਹਾਡੇ ਕੋਲ, ਕੀਪ ਇਟ ਕਲੋਜ਼, ਕੀਪ ਇਟ ਟਾਈਟ, ਪਲੇਸ ਯੋਰ ਹੈਂਡ ਹੇਅਰ, ਕੀਪ ਇਟ ਟਾਈਟ। ਠੀਕ ਹੈ ਜੀ, ਤੁਹਾਨੂੰ ਪਤਾ ਤਿੰਨੋਂ ਕੋਇਨ ਮੈਂ ਕਿਉਂ ਫੜਾਏ ਤੁਹਾਨੂੰ? ਕਿਉਂਕਿ ਨਾ ਸ਼ਾਇਦ ਦਰਸ਼ਕਾਂ ਨੂੰ ਵੀ ਸ਼ੱਕ ਹੋ ਰਿਹਾ ਹੋਗਾ ਜਾਂ ਕਿਸੇ ਨੂੰ ਤੁਹਾਡੇ ਟੀਮ ਮੈਂਬਰਸ ਨੂੰ ਵੀ ਸ਼ੱਕ ਹੋ ਰਿਹਾ ਹੋਏਗਾ ਕਿ ਸ਼ਾਇਦ ਮੇਰੇ ਕਫ 'ਚ ਕੋਈ ਸਿਸਟਮ ਹੈ ਜਿਸ ਤੋਂ ਕੋਇਨ ਅੰਦਰ ਜਾਂਦਾ ਹੋਏਗਾ ਜਾਂ ਬਾਹਰ ਆਉਂਦਾ ਹੋਏਗਾ, ਲੇਕਿਨ ਅਜਿਹਾ ਸਿਸਟਮ ਜਾਦੂਗਰਾਂ ਦੇ ਹੱਥ 'ਚ ਕੰਮ ਕਰ ਸਕਦਾ, ਕਿਸੇ ਹੋਰ ਦੇ ਨਹੀਂ। ਹੁਣ ਤਿੰਨ ਕੋਇਨ ਕਿਹਦੇ ਕੋਲ? ਮੇਰੇ ਕੋਲ। ਅਤੇ ਇੱਕ ਕੋਇਨ ਤੁਹਾਡੇ ਕੋਲ? ਠੀਕ, ਤਿੰਨ ਤੁਹਾਡੇ ਕੋਲ ਅਤੇ ਇੱਕ ਮੇਰੇ ਕੋਲ, ਮੇਰੇ ਕੋਲ। ਤਿੰਨ ਕਿਹਦੇ ਕੋਲ?
ਮੇਰੇ ਕੋਲੇ ਤੇ ਇੱਕ ਤੁਹਾਡੇ ਕੋਲੇ ਮੇਰੇ ਕੋਲ ਤਾਂ ਕੁਝ ਨਹੀਂ ਹੈ ਜੀ ਆਪ ਦਾ ਹੱਥ ਚੈੱਕ ਕਰੋ ਆਪ ਦਾ ਹੱਥ ਚੈੱਕ ਕਰੋ ਜੀ ਪਰ ਭਾਜੀ ਮੈਂ ਹੈਰਾਨ ਇਸ ਗੱਲ ਤੋਂ ਉਹ ਯਾਰ ਤੀ ਤਾਂ ਮੈਨੂੰ ਫੜਾਏ ਤਿੰਨ ਸੀ ਅੱਛਾ ਇਹਨਾਂ ਚੋਂ ਮੈਜਿਕ ਕੋਇਨ ਕਿਹੜਾ ਯਾਦ ਹੈ ਤੁਹਾਨੂੰ ਕੁਝ ਇਹਦੇ ਚੋਂ ਨਹੀਂ ਭਾਜੀ ਇਹ ਸਾਰੇ ਸੇਮ ਜੀ ਦਿਖ ਰਹੇ ਨੇ ਇੱਕ ਹਿੰਟ ਦਵਾਂ ਹਾਂਜੀ ਮੈਜਿਕ ਕੋਇਨ ਉਹ ਜਿੱਤੇ ਤੁਸੀਂ ਫੂਕ ਮਾਰੀ ਸੀ ਹੁਣ ਇਹ ਮੈਨੂੰ ਕਿਵੇਂ ਪਤਾ ਲੱਗੂ ਮੈਂ ਕਿਹਦੇ ਫੂਕ ਮਾਰੀ ਸੀ ਦੇਖੋ ਕਿਹੜੀ ਪੇਸਟ ਕਰਦੇ ਆ ਉਹਦੀ ਖੁਸ਼ਬੂ ਲਓ ਇੱਕ ਮਿੰਟ ਚਲੋ ਚਲੋ ਆਪਾਂ ਫੇਰ ਵੀ ਇੱਕ ਅੰਦਾਜ਼ਾ ਲਾਉਂਦੇ ਹਾਂ ਦਰਸ਼ਕੋ ਇੱਕ ਹਿੰਟ ਹੋਰ ਦੇ ਦਿੰਦਾ ਮੈਜਿਕ ਕੋਇਨ ਦਾ ਸਾਈਜ਼ ਔਰ ਵੇਟ ਬਾਕੀ ਕੋਇਨ ਨਾਲ ਥੋੜਾ ਜਿਹਾ ਵੱਖਰਾ ਹੈ ਅੱਛਾ ਭਾਜੀ ਮੇਰੇ ਉੱਪਰਲੀ ਗੱਲ ਹੈ ਜੀ ਮੇਰੇ ਲੈਵਲ ਦੀ ਨਹੀਂ ਹੈਗੀ ਇਹ ਆ ਹੈ ਜੀ ਮੈਜਿਕ ਕੋਇਨ ਠੀਕ ਹੈ ਪਰ ਇਹ ਜਿੱਦਾਂ ਦਾ ਦਿਖਦਾ ਹੈ ਨਾ ਇਹ ਉਦਾਂ ਦਾ ਹੈ ਨਹੀਂ ਆਪਣਾ ਹੱਥ ਕਰੋ ਜੀ ਇਹ ਜਿੱਦਾਂ ਦਾ ਹੈ ਇਹ ਉਸ ਤੋਂ ਵੀ ਬਹੁਤ ਵੱਡੀ ਸ਼ਾਤਰ ਚੀਜ਼ ਹੈ ਔਰ ਇੱਕ ਜੰਬੂ ਕੋਇਨ ਹੈ ਦਰਸ਼ਕੋ ਆਹ ਵੇਖੋ ਇਹ ਹੁਣ ਦਿਨ ਦਿਹਾੜੇ ਹੀ ਦੇਖੋ ਮੇਰੇ ਸਾਹਮਣੇ ਕੀ ਕਰ ਰਹੇ ਨੇ ਪਰ ਚੀਜ਼ ਇੱਦਾਂ ਦੀ ਹੈ ਵੀ ਹੈਰਾਨ ਕਰਦੀ ਹੈ ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਨਾ ਥੋੜ੍ਹਾ ਦਿਨ ਬਣਨ ਵਾਲਾ ਅੱਜ ਇਕੱਲੀ ਇਕੱਲੀ ਚੀਜ਼ ਨੂੰ ਗੌਰ ਨਾਲ ਦੇਖਿਓ ਬੜੀ ਇੰਟਰਸਟਿੰਗ ਅਤੇ ਬੜੀ ਸੋਹਣੀ ਹੋਣ ਵਾਲੀ ਹੈ ਭਾਅ ਜੀ ਇਹ ਕੀਤਾ ਕਿਵੇਂ ਪਹਿਲਾਂ ਮੈਨੂੰ ਇਹ ਦੱਸੋ ਵੀ ਆਹ ਤਿੰਨ ਕੋਇਨ ਸੀ ਇੱਥੇ ਤਾਂ ਜਾਦੂ ਵਾਲਾ ਕੋਇਨ ਸੀ ਆ ਵੱਡਾ ਵਾ ਗਿਆ ਇਹ ਇਹ ਛੋਟਾ ਵੀ ਹੋ ਸਕਦਾ ਜੇ ਗੈਪ ਹੀ ਕਰ ਦੋਗੇ ਹੁਣ ਕੁਛ ਕੀ ਜਦੋਂ ਤੁਸੀਂ ਪੈਦਾ ਹੋਏ ਸੀ ਕਿੰਨੇ ਸੀਗੇ ਛੋਟੇ ਜਿਹੇ ਛੋਟ ਬਹੁਤ ਛੋਟਾ ਅਤੇ ਹੁਣ ਇੰਨੇ ਵੱਡੇ ਹੋ ਗਏ ਦੁਬਾਰਾ ਛੋਟੇ ਹੋ ਸਕਦੇ ਹੋ ਨਹੀਂ ਇਹ ਵੀ ਤਰ੍ਹਾਂ ਤੁਹਾਡੀ ਤਰ੍ਹਾਂ ਖਾਂਦੇ ਪੀਂਦੇ ਕਰਦਾ ਵੱਡਾ ਹੋ ਗਿਆ ਅੱਛਾ ਦੁਬਾਰਾ ਨਹੀਂ ਛੋਟਾ ਹੋ ਗਿਆ ਠੀਕ ਹੈ ਕਿਆ ਬਾਤ ਹੈ ਦਰਸ਼ਕੋ ਵੀਡੀਓ ਨੂੰ ਨਾਲ ਦੇ ਨਾਲ ਸ਼ੇਅਰ ਕਰੀ ਜਾਓ ਜਿਵੇਂ ਜਿਵੇਂ ਵੇਖ ਰਹੇ ਹੋ ਨਾ ਆਪਣੇ ਸਕੇ ਸੰਬੰਧੀਆਂ ਦੇ ਵਿੱਚ ਸ਼ੇਅਰ ਕਰੋ ਕਿਉਂਕਿ ਇੱਕ ਤੋਂ ਇੱਕ ਆਈਟਮ ਜਿਹੜੀ ਇੱਥੇ ਤੁਸੀਂ ਟੇਬਲ 'ਤੇ ਪੈ ਰਹੇ ਹੋ ਦੇਖ ਰਹੇ ਹੋ ਹੋਰ ਵੀ ਜਿੰਨੀ ਆਈਟਮਸ ਨੇ ਨਾ ਅੱਜ ਤੁਹਾਡਾ ਦਿਨ ਬੜਾ ਸੋਹਣਾ ਜਾਣ ਵਾਲਾ ਆ ਆਪਣੇ ਬੱਚਿਆਂ ਦੇ ਨਾਲ ਪੂਰੇ ਪਰਿਵਾਰ ਦੇ ਨਾਲ ਬੈਠ ਕੇ ਵੀਡੀਓ ਦੇਖੋ ਅੱਛਾ ਅਗਲੀ ਟ੍ਰਿਕ ਕਿਹੜੀ ਹੋਊਗੀ ਭਾਜੀ ਅਗਲੀ ਟ੍ਰਿਕ ਚਲੋ ਜਿੱਦਾਂ ਆਪਾਂ ਬਾਬਿਆਂ ਦੀ ਗੱਲ ਕੀਤੀ ਸੀਗੀ ਹੁਣ ਪਖੰਡੀ ਕਿ ਸਾਧੂ ਸੰਤਾਂ ਦੀ ਜਿਹੜੇ ਔਰ ਤੁਸੀਂ ਦੇਖਿਆ ਹੋਣਾ ਸਾਧੂ ਸੰਤ ਤੁਰੇ ਫਿਰੇ ਗਲੀਆਂ ਮੁਹੱਲਿਆਂ 'ਚ ਵੀ ਆਉਂਦੇ ਆ ਅਤੇ ਖਾਸ ਕਰ ਲੇਡੀਜ਼ ਨੂੰ ਉਹ ਬਹੁਤ ਬੇਵਕੂਫ ਬਣਾ ਕੇ ਜਾਂਦੇ ਆ ਕੁਝ ਚਮਤਕਾਰ ਦਿਖਾ ਕੇ ਤੇ ਜ ਬਾਬਿਆਂ ਵਾਲਾ ਹੀ ਇੱਕ ਚਮਤਕਾਰ ਮੈਂ ਤੁਹਾਨੂੰ ਦਿਖਾਊਂਗਾ ਆਉਣ ਦਿਓ ਆ ਕੀ ਹੈ ਸਰ ਇਹ ਰੋੜੀ ਹੈ ਜੀ ਪੱਥਰ ਪੱਥਰ ਅਤੇ ਆ ਇੱਕ ਕਾਗਜ਼ ਹੈ ਜੀ ਠੀਕ ਹੈ ਜੀ ਇਹਨੂੰ ਲਪੇਟ ਦਿਓ ਅੱਛਾ ਇਹਨੂੰ ਆਪਸ 'ਚ ਰੈਪ ਕਰਦਾ ਮੈਂ ਦੋ ਮਿੰਟ ਵਾਸਤੇ ਕੈਮਰਾ ਰੱਖਦਾ ਆਹ ਰੱਖ ਦੇਣਾ ਮਾਈਕ ਗੋਲੀ ਜੀ ਬਣਾ ਦਿਓ ਦਰਸ਼ਕੋ ਆ ਮੈਂ ਕੁਛ ਮੂਚੂ ਜਿਹਾ ਕਰਤਾ ਇਹਦਾ ਠੀਕ ਇਹਨੂੰ ਹੋਰ ਆਪਾਂ ਐਂ ਕਰ ਦਿੰਦੇ ਹਾਂ ਠੀਕ ਹੈ ਅਤੇ ਹੱਥ ਕਰੋ ਇਹਨੂੰ ਚੰਗੀ ਤਰ੍ਹਾਂ ਦੱਬ ਕੇ ਅਤੇ ਇੱਥੇ ਰੱਖ ਦਿਓ ਹੁਣ ਇੱਥੇ ਰੱਖ ਦਿਓ ਕੋਈ ਗੱਲ ਨਹੀਂ ਜੀ ਹੁਣ ਤੁਸੀਂ ਦੇਖੋਗੇ ਨੋਰਮਲੀ ਸ਼ਾਇਦ ਕਈ ਬੀਬੀਆਂ ਨੇ ਇਸ ਚੀਜ਼ ਨੂੰ ਆਪਣੇ ਨਾਲ ਰਿਲੇਟ ਕਰਕੇ ਦੇਖਿਆ ਹੋਣਾ ਕਿ ਬਾਬਾ ਆਉਂਦਾ ਔਰ ਕੋਈ ਬੱਟਾ ਚੱਕਦਾ ਔਰ ਕਾਗਜ਼ ਦੇ ਵਿੱਚ ਇੱਦਾਂ ਲਪੇਟ ਕੇ ਫੜਾ ਦਿੰਦਾ ਫਿਰ ਕਹਿੰਦਾ ਕਿ ਆਪਣੀ ਰਸੋਈ ਦੇ ਵਿੱਚ ਜਾ ਕੇ ਇਹਨੂੰ ਖੋਲ੍ਹਿਓ ਰਸਤੇ 'ਚ ਨਹੀਂ ਖੋਲ੍ਹਣਾ ਜਾਂ ਬਈ ਜਿੱਥੇ ਤੁਸੀਂ ਇਕੱਲੇ ਹੋ ਆਪਣਾ ਕੀਮਤੀ ਸਮਾਨ ਰੱਖਦੇ ਹੋ ਉਸ ਜਗ੍ਹਾ ਜਾ ਕੇ ਖੋਲ੍ਹਿਓ ਜਿਵੇਂ ਤਿਜੋਰੀ ਵਗੈਰਾ 'ਚ ਅੱਛਾ ਅਤੇ ਹੁਣ ਜਦੋਂ ਬੀਬੀਆਂ ਉੱਥੇ ਜਾ ਕੇ ਖੋਲ੍ਹਦੀਆਂ ਉਸ ਪਰਚੀ ਨੂੰ ਉਸ ਪੋਟਲੀ ਨੂੰ ਤਾਂ ਉਹਦੇ 'ਚ ਆਪਾਂ ਕੀ ਪਾਇਆ ਜੀ ਪੱਥਰ ਰੋੜੀ ਪੱਥਰ ਪਾਇਆ ਇਹਨੂੰ ਖੋਲ੍ਹੋ ਹੁਣ ਇਹ ਸਮਝ ਲਓ ਕਿ ਤੁਸੀਂ ਰਸੋਈ 'ਚ ਆ ਗਏ ਔਰ ਤੁਸੀਂ ਇੱਕ ਬੀਬੀ ਹੋ ਠੀਕ ਹੈ ਜੀ ਮੈਂ ਇਹਨੂੰ ਹੁਣ ਖੋਲ੍ਹਦਾ ਇੱਕ ਮਿੰਟ ਦਰਸ਼ਕ ਇਹ ਵੀ ਨੋਟ ਕਰ ਲੈਣ ਮੈਂ ਇਹਨਾਂ ਨੂੰ ਕਿਹਾ ਤੁਸੀਂ ਇਹ ਮੰਨੋ ਕਿ ਇੱਕ ਬੀਬੀ ਹੋ ਯਾਨੀ ਕਿ ਸ਼ਰੇ ਆ ਮੈਂ ਇਹਨਾਂ ਦਾ ਜੈਂਡਰ ਵੀ ਚੇਂਜ ਕਰਤਾ ਭਾਜੀ ਆਹ ਤਾਂ ਕਾਜੂ ਨਿਕਲਿਆ ਵਿੱਚੋਂ ਰੋੜੀ ਕਿੱਥੇ ਗਈ ਇਹ ਸੋ ਇਹੀ ਚਮਤਕਾਰ ਮੈਂ ਰੋੜੀ ਪਾਈ ਸੀ ਆਹ ਕਾਗਜ਼ ਦੇ ਵਿੱਚ ਤੇ ਆਹ ਕਾਜੂ ਨਿਕਲਿਆ ਮੈਂ ਇਹ ਜਿਹੀਆਂ ਪੰਜ ਛੇ ਰੋੜੀਆਂ ਲੈ ਕੇ ਆਉਣਾ ਤੇ ਕਿਲੋ ਬਦਾਮ ਬਣਵਾ ਕੇ ਲੈ ਕੇ ਜਾਣਾ ਇੱਥੋਂ ਭਾਜੀ ਤੋਂ ਤੇ ਇਹ ਭਾਜੀ ਮੈਨੂੰ ਇੱਕ ਗੱਲ ਦੱਸੋ ਮੈਨੂੰ ਹੈਰਾਨ ਕਰ ਰਹੀ ਇਹ ਚੀਜ਼ਾਂ ਅਕਸਰ ਜਿਵੇਂ ਹੁਣ ਤੁਸੀਂ ਵੀ ਗੱਲ ਕੀਤੀ ਕਿ ਪਿੰਡਾਂ ਦੇ ਵਿੱਚ ਬਾਬੇ ਆਉਂਦੇ ਨੇ ਇਹੋ ਜਿਹੀ ਟ੍ਰਿਕ ਦਿਖਾਈ ਅਤੇ ਪਤਾ ਨਹੀਂ ਕਿੰਨਾ ਕੁ ਪੈਸਾ ਦਿਨ ਦੇ ਵਿੱਚ ਬਟੋਰ ਕੇ ਘਰੇ ਪਹੁੰਚ ਜਾਂਦੇ ਨੇ ਮਤਲਬ ਕਿ ਮੈਂ ਜਿਨ ਦੇ ਦਿਨ ਦੀ ਕਮਾਈ ਦੀ ਗੱਲ ਕਰਾਂ ਤਾਂ ਘੱਟ ਨਹੀਂ ਤੋਂ ਘੱਟ ਤਾਂ ਲੱਖ ਲੋਕ ਤਾਂ ਬੰਦਾ ਉਹਨਾਂ ਦੇ ਬਹੁਤ ਵੱਟ 'ਤੇ ਪਿਆ ਐਂ ਬਣਾ ਕੇ ਰਾਤ ਨੂੰ ਘਰ ਵੜਦੇ ਨੇ ਉਹ
ਤੁਸੀਂ ਕਦੇ ਇਸ ਚੀਜ਼ ਤੋਂ ਜਾਂ ਕਦੇ ਤੁਹਾਡੇ ਕੋਲ ਕੋਈ ਐਸਾ ਬੰਦਾ ਆਇਆ ਵੀ ਜਿਹੜਾ ਕਹਿੰਦਾ ਹੋਵੇ ਮੈਨੂੰ ਵੀ ਆਹ ਚੀਜ਼ ਸਿਖਾ ਵੀ ਮੈਂ ਇੱਦਾਂ ਦਾ ਕੋਈ ਫਾਇਦਾ ਲੈਣਾ? ਮੇਰੇ ਕੋਲ ਕਈ ਜੋਤਿਸ਼ੀ, ਕਈ ਸਾਧੂ ਸੰਤ ਕੋਸ਼ਿਸ਼ ਕੀਤੀ ਕਈਆਂ ਨੇ ਕਿ ਅਸੀਂ ਕੁਛ ਸਿੱਖੀਏ, ਕੁਛ ਟ੍ਰਿਕ ਸਿਖਾ ਦਿਓ, ਅਤੇ ਮੈਂ ਇਹੋ ਜਿਹੇ ਲੋਕਾਂ ਨੂੰ ਮੈਂ ਦੂਰੋਂ ਹੀ ਭਜਾ ਦਿੰਦਾ। ਮੈਂ ਜਿੰਨਾ ਵੀ ਇੱਥੇ ਤੁਸੀਂ ਸਮਾਨ ਦੇਖ ਰਹੇ ਹੋ ਮੇਰੇ ਕੋਲ, ਕੋਈ ਜਾਦੂਗਰ ਆਏਗਾ ਜਾਂ ਜਾਦੂ ਸਿੱਖਣ ਦਾ ਕੋਈ ਚਾਹਵਾਨ ਆਏਗਾ, ਮੈਂ ਉਹਨਾਂ ਨੂੰ ਜਾਦੂ ਸਿਖਾ ਦੂੰਗਾ। ਠੀਕ ਹੈ। ਲੇਕਿਨ ਕੋਈ ਸਾਧੂ ਸੰਤ, ਕੋਈ ਤਾਂਤਰਿਕ, ਕੋਈ ਜੋਤਸ਼ੀ ਜਦੋਂ ਮੇਰੇ ਕੋਲ ਸਮਾਨ ਲੈਣ ਆਉਂਦਾ, ਮੇਰੇ ਬੂਹੇ ਹਮੇਸ਼ਾ ਲਈ ਬੰਦ ਹੈ ਉਹਨਾਂ ਲਈ। ਯਾਨੀ ਪਖੰਡਵਾਦ ਨੂੰ ਦੂਰੋਂ ਹੀ ਮਤਲਬ ਕਿ ਉਹ ਹੈ, ਦਰਵਾਜ਼ੇ ਬੰਦ ਰਹੇ, ਪਖੰਡਵਾਦ ਨਹੀਂ ਫੈਲਾਉਣਾ। ਔਰ ਈਵਨ ਕਿ ਕੋਈ ਬੰਦਾ ਜੇ ਮੇਰੇ ਸਾਹਮਣੇ ਇੱਦਾਂ ਦਾ ਕੋਈ ਹਰਕਤ ਕਰਦਾ ਨਜ਼ਰ ਵੀ ਆਉਂਦਾ, ਮੈਂ ਉਹਨੂੰ ਓਪਨ ਚੈਲੇਂਜ ਦਿੰਦਾ ਔਰ ਉਹਦੇ ਪਖੰਡ ਨੂੰ ਲੋਕਾਂ ਦੇ ਅੱਗੇ ਲੈ ਕੇ ਆਉਂਦਾ ਕਿ ਕਰ ਕੀ ਰਿਹਾ। ਕਦੇ ਤੁਹਾਨੂੰ ਕਿਸੇ ਨੇ ਚੈਲੇਂਜ ਕੀਤਾ, ਤੁਹਾਨੂੰ ਕਿਸੇ ਨੇ? ਹਾਂ, ਕਈ ਲੋਕ ਕਰਦੇ ਆ। ਐਕਚੁਅਲੀ ਕੀ ਹੈ ਕਿ ਕਈ ਲੋਕ ਇਹ ਸੋਚਦੇ ਕਿ ਸ਼ਾਇਦ ਉਹਨਾਂ ਦੀ ਜੋ ਵੀ ਵਿੱਦਿਆ ਹੈ ਜਾਂ ਜਿਹਨੂੰ ਵੀ ਉਹ ਕਹਿੰਦੇ, ਹੋ ਸਕਦਾ ਕਿ ਅਸੀਂ ਹਾਲੇ ਪੂਰੀ ਤਰ੍ਹਾਂ ਟ੍ਰੇਨ ਨਹੀਂ ਹੋਏ, ਲੇਕਿਨ ਆਪਣੀ ਵਿੱਦਿਆ ਨੂੰ ਉਹ ਭੋਲੇਪਨ ਦੇ ਵਿੱਚ ਸੱਚ ਸਮਝਦੇ ਆ। ਅੱਛਾ। ਤਾਂ ਅਜਿਹੇ ਲੋਕ ਕਈ ਵਾਰ ਚੈਲੇਂਜ ਵੀ ਕਰਦੇ ਆ। ਠੀਕ ਹੈ। ਔਰ ਜਦੋਂ ਚੈਲੇਂਜ ਦੇ ਉੱਪਰ ਗੱਲ ਆਉਂਦੀ ਹੈ ਤਾਂ ਨਾ ਤਾਂ ਕੋਈ ਉਹ ਐਵੀਡੈਂਸ ਦੇ ਪਾਉਂਦੇ ਆ ਆਪਣੀ ਵਿੱਦਿਆ ਦਾ, ਨਾ ਕੋਈ ਸਾਇੰਟੀਫਿਕ ਲੌਜਿਕ ਦੇ ਪਾਉਂਦੇ ਆ, ਕੋਈ ਪ੍ਰੂਫ ਨਹੀਂ ਦੇ ਪਾਉਂਦੇ, ਔਰ ਬਲਕਿ ਆਪਣਾ ਮਜ਼ਾਕ ਉਡਵਾ ਕੇ ਚਲੇ ਜਾਂਦੇ ਆ। ਔਰ ਅੱਜ ਤੱਕ ਕੋਈ ਵੀ ਹਾਲੇ ਤੱਕ ਐਸਾ ਕੋਈ ਮਿਲਿਆ ਨਹੀਂ ਜਿਹੜਾ ਕਿ ਆਪਣੀ ਕੋਈ ਸ਼ਕਤੀਆਂ ਨੂੰ ਵਿਗਿਆਨਿਕ ਤੌਰ 'ਤੇ ਸਾਬਿਤ ਕਰ ਸਕੇ, ਤੁਹਾਨੂੰ ਗਲਤ ਪ੍ਰੂਫ ਕੀਤਾ ਹੋਵੇ। ਹਾਂ, ਕੋਈ ਨਹੀਂ ਆਇਆ। ਨਹੀਂ। ਅੱਛਾ, ਚੰਦਰ ਸ਼ੇਖਰ ਤੁਹਾਡੇ ਫਾਦਰ ਸਾਹਿਬ ਬੈਠੇ ਨੇ, ਭਾਜੀ ਤੁਹਾਨੂੰ ਸਵਾਲ ਜ਼ਰੂਰ ਹੋਊਗਾ ਕਿਉਂਕਿ ਭਾਜੀ ਹੁਣੀ ਬਹੁਤ ਲੰਬੇ ਟਾਈਮ ਬਾਅਦ ਇਸ ਪ੍ਰੋਫੈਸ਼ਨ ਦੇ ਵਿੱਚ, ਐਜ਼ ਅ ਪ੍ਰੋਫੈਸ਼ਨ, ਯਾਨੀ ਕਿ ਉਹਨਾਂ ਨੇ ਇਸ ਖਿੱਤੇ ਨੂੰ ਆਪਣਾ ਪ੍ਰੋਫੈਸ਼ਨ ਬਣਾਇਆ, ਇਸ ਤੋਂ ਪਹਿਲਾਂ ਵੇਖਿਆ ਜਾਵੇ ਤਾਂ ਕੀ ਕੰਮ ਕਾਰ ਕਰਦੇ ਹੁੰਦੇ ਸੀ ਤੁਸੀਂ? ਸਾਡਾ ਹੌਜ਼ਰੀ ਦਾ ਬਿਜ਼ਨਸ ਸੀ, ਜਿਪ ਮੈਨੂਫੈਕਚਰਿੰਗ ਸੀ। ਅੱਛਾ, ਜਿਪ ਵਗੈਰਾ। ਅੱਛਾ ਜੀ। ਸੋ ਕਿਸੇ ਵਜ੍ਹਾ ਨਾਲ ਉਹਦੇ 'ਚ ਲੌਸ ਹੋ ਗਿਆ। ਅੱਛਾ, ਕਿਹੜੇ ਸਾਲ 'ਚ? 2009 ਦੇ ਵਿੱਚ। ਅੱਛਾ। 92 ਦੇ ਵਿੱਚ ਸਟਾਰਟ ਕੀਤਾ ਸੀ, ਬੜਾ ਅੱਛਾ ਕੰਮ ਸੀਗਾ, ਕੋਈ ਕਾਰਨ ਐਸੇ ਬਣ ਗਏ ਕਿ ਵਾਇੰਡ ਅਪ ਕਰਨਾ ਪੈ ਗਿਆ, ਉਹ ਕੰਮ ਲੌਸ ਬਹੁਤ ਹੋਇਆ। ਉਸ ਤੋਂ ਬਾਅਦ ਥੋੜ੍ਹੀ ਬਹੁਤ ਕੋਸ਼ਿਸ਼ ਕੀਤੀ, ਜਦ ਵਿਦਆਊਟ ਮਨੀ ਕੋਈ ਵੀ ਕੰਮ ਕਰਨਾ ਮੁਸ਼ਕਿਲ ਹੁੰਦਾ। ਫਿਰ ਧੀਰੇ ਧੀਰੇ ਜਦ ਨਹੀਂ ਕੁਛ ਬਣਿਆ, ਫਿਰ ਘਰ ਦੇ ਵਿੱਚ ਅਸੀਂ ਸਲਾਹ ਕੀਤੀ ਕਿ ਬੇਟੇ ਜਿਹੜਾ ਤੇਰਾ ਸ਼ੌਕ ਸੀਗਾ ਹੁਣ ਤੂੰ ਉਹਨੂੰ ਆਪਣਾ ਪ੍ਰੋਫੈਸ਼ਨ ਬਣਾ। ਫਿਰ ਇੱਕ ਦਿਨ ਇਹ ਕੁਦਰਤੀ ਕੁਛ ਇਹਨੂੰ ਆਪਣੇ ਆਪ ਵੀ ਬਸ ਜਾਂਦੇ ਜਾਂਦੇ ਕੁਆਇਨ ਘੁਮਾ ਰਿਹਾ ਸੀ ਹੱਥ 'ਚ। ਅੱਛਾ, ਉਹ ਤੂੰ ਦੱਸ ਦੇ, ਇਹ ਦੱਸ ਦੇ ਗੱਲ ਪੂਰੀ। ਐਕਚੁਅਲੀ ਜਦੋਂ ਲੋਸਿਸ ਤੋਂ ਬਾਅਦ ਇੱਕ ਓਬਵੀਅਸਲੀ ਇੱਕ ਦੌਰ ਆਉਂਦਾ ਪਰੇਸ਼ਾਨੀ ਦਾ, ਉਹ ਹਰ ਇੱਕ ਦੇ ਨਾਲ ਹੁੰਦਾ ਜਦੋਂ ਵੀ ਬਿਜ਼ਨਸ ਲੋਸ ਹੋਣ, ਪਰੇਸ਼ਾਨੀ ਦਾ ਦੌਰ ਹਰ ਇੱਕ ਨੂੰ ਫੇਸ ਕਰਨਾ ਪੈਂਦਾ। ਤਾਂ ਉਸ ਫੇਸ ਦੇ ਵਿੱਚ ਕੀ ਹੋਇਆ ਕਿ ਮੇਰੇ ਜੀਜਾ ਹੀ ਹੈ ਨਵਾਂ ਸ਼ਹਿਰ ਦੇ ਵਿੱਚ, ਉਹਨਾਂ ਨੂੰ ਮਾਰਕੀਟਿੰਗ ਵਾਸਤੇ ਨਾ ਬੰਦੇ ਦੀ ਲੋੜ ਸੀ, ਅਤੇ ਔਰ ਤਾਂ ਵੈਸੇ ਮਨ 'ਚ ਵਿਚਾਰ ਆਇਆ ਕਿ ਚਲੋ ਘਰ ਦੇ ਬੰਦੇ ਤਾਂ ਜ਼ਿਆਦਾ ਫੇਥਫੁੱਲ ਕੌਣ ਹੋ ਸਕਦਾ, ਗੱਲ ਕਰਕੇ ਦੇਖਦੇ ਹਾਂ, ਜੇ ਗੱਲ ਬਣੀ ਤਾਂ ਠੀਕ ਹੈ, ਨਹੀਂ ਤਾਂ ਵਾਪਸ ਆ ਜਾਵਾਂਗੇ। ਅਤੇ ਮੈਂ ਜੀ ਉਸ ਜ਼ਮਾਨੇ 'ਚ ਨਵੇਂ ਸ਼ਹਿਰ ਦੀ ਟਿਕਟ ਸੀ 65 ਰੁਪਏ ਔਰ ਮੇਰੀ ਜੇਬ 'ਚ ਸੀਗੇ ਸਿਰਫ 70 ਰੁਪਏ, ਯਾਨੀ ਮੇਰੇ ਕੋਲ ਵਾਪਸ ਆਉਣ ਜੋਗਾ ਵੀ ਕਿਰਾਇਆ ਨਹੀਂ ਸੀ। ਮੈਂ ਟਿਕਟ ਲੈ ਕੇ ਬੈਠਦਾ ਗਿਆ ਔਰ ਮਨ 'ਚ ਸੋਚਿਆ ਕਿ ਇੱਕ ਵਾਰੀ ਉਹਨਾਂ ਨੂੰ ਦਿਖਾਵੇ ਵਾਸਤੇ, ਜੇ ਗੱਲ ਨਹੀਂ ਬਣੀ ਤਾਂ, ਜੇ ਬਣ ਗਈ ਉੱਥੇ ਰੁਕ ਜਾਵਾਂਗੇ, ਨਹੀਂ ਬਣੀ ਗੱਲ ਤਾਂ ਦਿਖਾਵੇ ਵਾਸਤੇ ਬੱਸ ਅੱਡੇ ਵੱਲ ਨੂੰ ਤੁਰ ਜਾਵਾਂਗੇ। ਅਤੇ ਬਾਅਦ 'ਚ ਪੈਦਲ ਵੀ ਆ ਗਏ ਨਵੇਂ ਸ਼ਹਿਰ ਤੋਂ, ਕੀ ਹੈ ਬਹੁਤੀ ਗੱਲ ਹੈ ਸ਼ਾਮ ਪੈ ਜੂਗੀ ਜੇ ਤੁਰਾਂਗੇ ਤਾਂ, ਪੈਦਲ ਆ ਜਾਵਾਂਗੇ, 50-60 ਕਿਲੋਮੀਟਰ ਤੁਰਨਾ ਕੋਈ ਐਸੀ ਕੋਈ ਵੱਡੀ ਗੱਲ ਪਸੰਦ ਦਾ ਕਿਰਾਇਆ ਵੀ ਨਹੀਂ ਜੀ ਜੀ। ਅਤੇ ਹੁਣ ਜਦੋਂ ਟਿਕਟ ਲੈਣ ਤੋਂ ਬਾਅਦ ਜਿਹੜਾ ਕੰਡਕਟਰ ਸੀ ਉਹਨੇ ਮੈਨੂੰ 5 ਰੁਪਏ ਵਾਪਸ ਮੁੜੇ, ਉਹ ਇੱਕ ਸਿੱਕਾ ਸੀ। ਅੱਛਾ। ਅਤੇ ਹੁਣ ਕਹਿੰਦੇ ਨੇ ਜਦੋਂ ਵੀ ਆਪਾਂ ਕੋਈ ਵੀ ਇਨਸਾਨ ਪਰੇਸ਼ਾਨ ਹੋਵੇ, ਜੋ ਉਹਦਾ ਬਚਪਨ ਦਾ ਸ਼ੌਂਕ ਹੋਵੇ ਜਾਂ ਕੁਛ ਵੀ ਐਸੀ ਚੀਜ਼ ਹੋਵੇ, ਉੱਧਰ ਨੂੰ ਧਿਆਨ ਲਗਾ ਲਿਆ ਤਾਂ ਉਹ ਇੱਕ ਪਰੇਸ਼ਾਨੀਆਂ ਤੋਂ ਥੋੜ੍ਹਾ ਜਿਹਾ ਰਾਹਤ ਮਿਲ ਜਾਂਦੀ ਹੈ। ਅਤੇ ਮੈਂ ਉਸ ਸਿੱਕੇ ਨੂੰ ਹੱਥ 'ਚ ਪਕੜ ਕੇ, ਅਤੇ ਕਦੇ ਮੁੱਠੀ ਘੁੱਟਦਾ ਅਤੇ ਖੋਲਦਾ ਤਾਂ ਸਿੱਕਾ ਗਾਇਬ ਹੈ ਜਾਂ ਫਿਰ ਆ ਰਿਹਾ। ਹੁਣ ਮੇਰੇ ਨਾਲ ਬੈਠਾ ਇੱਕ ਕੋਈ ਯਾਤਰੀ ਸੀਗਾ,
ਜਿਹੜਾ 10 ਮਿੰਟ ਤਾਂ ਦੇਖਦਾ ਰਿਹਾ ਕਿ ਮੇਰੇ ਹੱਥ 'ਚ ਸਿੱਕਾ ਆ ਰਿਹਾ ਹੈ ਔਰ ਗਾਇਬ ਹੋ ਰਿਹਾ, ਫਿਰ ਆ ਰਿਹਾ, ਫਿਰ ਗਾਇਬ ਹੋ ਰਿਹਾ, ਸਿੱਕਾ ਜਾਂਦਾ ਕਿੱਥੇ ਉਹਨੂੰ ਸਮਝ ਨਹੀਂ ਆਇਆ। 10 ਮਿੰਟ ਦੇਖਣ ਤੋਂ ਬਾਅਦ ਉੱਤੋਂ ਰਿਹਾ ਨਹੀਂ ਗਿਆ ਅਤੇ ਉਸ ਯਾਤਰੀ ਨੂੰ ਮਤਲਬ ਇਹ ਸਮਝ ਨਹੀਂ ਆਇਆ ਕਿ ਵੀ ਸਿੱਕਾ ਆ ਕਿੱਥੇ ਰਿਹਾ ਅਤੇ ਵੀ ਜਾ ਕਿੱਥੇ ਰਿਹਾ। ਹਾਂ, ਅਤੇ ਜਦੋਂ ਉੱਤੋਂ ਨਹੀਂ ਰਹੇਗਾ ਗਿਆ, ਫਿਰ ਉਹਨੇ ਕਿਹਾ ਕਿ ਭਾਅ ਜੀ ਗੱਲ ਪੁੱਛਾਂ। ਮੈਂ ਕਿਹਾ ਜੀ ਦੱਸੋ। ਕਹਿੰਦੇ ਜੀ ਮੈਂ 10 ਮਿੰਟ ਹੋ ਗਏ ਦੇਖਦੇ ਨੂੰ, ਤੁਹਾਡੇ ਹੱਥ 'ਚੋਂ ਸਿੱਕਾ ਗਾਇਬ ਹੋ ਜਾਂਦਾ, ਫਿਰ ਆ ਜਾਂਦਾ, ਅਤੇ ਜਾਂਦਾ ਕਿੱਥੇ ਹੈ? ਇਹ ਮੈਂ ਸਿੱਖਣਾ ਚਾਹੁੰਦਾ, ਤੁਸੀਂ ਮੈਨੂੰ ਸਿਖਾਓਗੇ? ਅਤੇ ਕਹਿੰਦੇ ਮੇਰੇ ਪਤਾ ਨਹੀਂ ਕੀ ਦਿਮਾਗ 'ਚ ਆਇਆ, ਮੈਂ ਕਿਹਾ ਜੀ ਇੱਦਾਂ ਨਹੀਂ ਸਿਖਾਇਆ ਜਾਂਦਾ, ਹਰ ਚੀਜ਼ ਦਾ ਇੱਕ ਮੋਲ ਹੁੰਦਾ। ਅਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਪੈਸੇ ਲੈ ਲਓ ਮੇਰੇ ਤੋਂ, ਮੈਨੂੰ ਸਿਖਾ ਦਿਓ। ਅਤੇ ਕਿੰਨੇ ਪੈਸੇ? ਅਤੇ ਮੇਰੇ ਇੱਕ ਐਵੇਂ ਮਨ 'ਚੋਂ ਫਿਗਰ ਨਿਕਲੀ, ਮੈਂ ਕਹਿਤਾ ਜੀ 300 ਰੁਪਇਆ। ਅੱਛਾ। ਅਤੇ ਉਸ ਮੁੰਡੇ ਨੇ ਆਪਣੀ ਜੇਬ 'ਚੋਂ 300 ਰੁਪਇਆ ਕੱਢ ਕੇ ਮੈਨੂੰ ਫੜਾ ਦਿੱਤਾ। ਉਸੇ ਟਾਈਮ ਜਦੋਂ 300 ਰੁਪਏ ਫੜਾ ਦਿੱਤਾ, ਹੁਣ ਮਨ 'ਚ ਮੈਂ ਕੀ ਸੋਚ ਰਿਹਾ ਕਿ ਵੀ ਇਹਨੂੰ ਕੁਛ ਮੂੰਗੀ ਤਾਂ ਵੇਚਣੀ ਨਹੀਂ, ਇੱਕ ਟੈਕਨੀਕ ਦੇਣੀ ਹੈ। ਅਤੇ ਸਿੱਖਣ ਤੋਂ ਬਾਅਦ ਇਹਨੇ ਕਹਿਣਾ ਯਾਰ ਮੈਨੂੰ ਮਹਿੰਗਾ ਲੱਗ ਗਿਆ ਇਹਨੂੰ, ਬਈ ਠੱਗ ਲਿਆ ਮੈਨੂੰ। ਤਾਂ ਮੈਂ ਪਹਿਲਾਂ ਹੀ ਕਿਹਾ ਵੀ ਸਿਖਾਉਣ ਤੋਂ ਬਾਅਦ ਪੈਸੇ ਵਾਪਸ ਨਹੀਂ ਹੋਣੇ, ਪਹਿਲਾਂ ਹੀ ਵਾਪਸ ਲੈ ਲਿਆ ਬੇਸ਼ੱਕ। ਅਤੇ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਸਿਖਾਓ। ਅਤੇ ਮੈਂ ਕਿਹਾ ਜੀ ਇਹ ਸਿੱਕਾ ਤਾਂ ਤੁਹਾਡੇ ਸਾਹਮਣੇ ਉਹਨਾਂ ਨੇ ਦਿੱਤਾ, ਮੇਰਾ ਆਪਣਾ ਕੋਈ ਖਾਸ ਸਿੱਕਾ ਨਹੀਂ, ਤੁਸੀਂ ਆਪਣਾ ਸਿੱਕਾ ਦਿਓ, ਕਿਸੇ ਵੀ ਸਿੱਕੇ ਨਾਲ ਕਰ ਸਕਦੇ ਹੋ ਤੁਸੀਂ। ਅੱਛਾ, ਕਹਿੰਦੇ ਠੀਕ ਹੈ। ਅਤੇ ਉਹਦੇ ਹੀ ਸਿੱਕੇ ਤੋਂ ਮੈਂ ਉਹਨੂੰ ਇੱਕ ਟੈਕਨੀਕ ਦੱਸਤੀ ਕਿ ਇੱਦਾਂ ਗਾਇਬ ਹੋਏਗਾ, ਇੱਦਾਂ ਆਏਗਾ। ਅਤੇ 5-7 ਮਿੰਟ ਤਾਂ ਉਹ ਕਰਦਾ ਰਿਹਾ, ਪ੍ਰੈਕਟਿਸ ਕਰਦਾ ਰਿਹਾ। ਮੇਰੇ ਹੱਥ ਦੇ ਵਿੱਚੋਂ 300 ਰੁਪਏ ਪਕੜੇ ਹੋਏ, ਮੈਨੂੰ ਹਿੰਮਤ ਨਹੀਂ ਹੋ ਰਹੀ ਸੀ ਕਿ ਮੈਂ ਉਹਨੂੰ ਜੇਬ 'ਚ ਪਾ ਲਵਾਂ, ਕਿਉਂਕਿ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਕੁਛ ਦੇਰ ਬਾਅਦ ਨਾ ਇਹ ਮੇਰੇ ਨਾਲ ਲੜੂਗਾ ਕਿ ਯਾਰ ਇਹ ਤਾਂ, ਹਾਂ ਇਹ ਤਾਂ ਇਹਨੇ ਮੈਨੂੰ ਠੱਗ ਲਿਆ, ਇੱਕ ਜ਼ਰਾ ਜਿਹਾ ਨੁਕਤਾ ਦੱਸ ਕੇ 300 ਰੁਪਏ ਲੈ ਲਏ, ਕਿਉਂਕਿ ਮੈਂ ਕੋਈ ਮੂੰਗੀ ਤਾਂ ਵੇਚੀ ਨਹੀਂ ਉਹਨੂੰ, ਤਕਨੀਕ ਦੱਸੀ। ਅਤੇ ਲੇਕਿਨ ਜੀ ਉਸ ਤੋਂ ਬਾਅਦ ਹੋਇਆ ਕਿ ਫਲੋਰ ਟੱਪਣ ਤੋਂ ਬਾਅਦ ਇੱਕ ਪਿੰਡ ਆਉਂਦਾ ਗੜਾ, ਅੱਜ ਵੀ ਮੈਨੂੰ ਉਸ ਪਿੰਡ ਦਾ ਨਾਮ ਯਾਦ ਹੈ। ਜਦੋਂ ਕੰਡਕਟਰ ਨੇ ਆਵਾਜ਼ ਲਗਾਈ ਗੜਾ ਵਾਲੇ ਆ ਜਾਓ ਅੱਗੇ, ਔਰ ਉਹ ਮੁੰਡਾ ਜਦੋਂ ਬੱਸ ਰੁਕੀ ਉਤਰ ਗਿਆ, ਫਿਰ ਮੈਂ ਕਿਹਾ ਆਹ 300 ਹੁਣ ਮੇਰਾ ਹੈ। ਅਤੇ ਯਾਨੀ ਕਿ ਇਸ ਪ੍ਰੋਫੈਸ਼ਨ ਦੀ ਪਹਿਲੀ ਕਮਾਈ ਉਹ ਬੱਸ ਦੇ ਵਿੱਚ ਗੜੇ ਪਿੰਡ ਦੇ ਵਿੱਚ ਮਿਲੀ ਸੀ। ਜੀ ਜੀ। ਅਤੇ ਉਸ ਤੋਂ ਬਾਅਦ ਫਿਰ ਮਨ 'ਚ ਸੋਚਿਆ ਕਿ ਮੈਨੂੰ ਤੇਰੇ ਹੱਥ 'ਚ ਇਹ ਹੁਨਰ ਹੈ, ਤੂੰ ਇਹਨੂੰ ਕਿਉਂ ਨਹੀਂ ਕੈਸ਼ ਕਰਦਾ? ਖੈਰ ਹੁਣ ਨਵੇਂ ਸ਼ਹਿਰ ਲਈ ਬੈਠ ਤਾਂ ਚੁੱਕਾ ਹੀ ਸੀ, ਜਾਣਾ ਤਾਂ ਸੀਗਾ ਹੀ। ਹੁਣ ਕਿਤੇ ਮੈਂ ਸੋਚਿਆ ਸੀ ਕਿ ਦੁਕਾਨ 'ਤੇ ਗੱਲ ਕਰਾਂਗਾ ਜੀਜਾ ਜੀ ਨਾਲ, ਅਤੇ ਉੱਥੋਂ ਹੀ ਵਾਪਸ ਆ ਜੂੰਗਾ। ਅਤੇ ਮੈਂ ਦੁਕਾਨ 'ਤੇ ਗਿਆ ਹੀ ਨਹੀਂ, ਪਹਿਲਾਂ ਹੀ ਸਲਾਹ ਬਣਾ ਲਈ ਮੈਂ ਗਿਆ ਹੀ ਨਹੀਂ। ਔਰ ਅੱਛਾ ਹੁਣ ਜੇਬ 'ਚ ਪੈਸੇ ਆ ਗਏ ਤਾਂ ਇੱਕ ਹਿੰਮਤ ਵੀ ਆ ਜਾਂਦੀ ਹੈ। ਮੈਂ ਉਤਰਿਆ, ਬਈ ਭੈਣ ਘਰ ਜਾਣਾ, ਖਾਲੀ ਹੱਥ ਨਹੀਂ ਜਾਣਾ, ਉੱਥੇ ਹਲਵਾਈ ਦੇਖ ਕੇ ਮਿਠਾਈ ਲੈ ਲਈ। ਅਤੇ ਘਰ ਪਹੁੰਚ ਗਏ ਆਪਣੇ ਸਿਸਟਰ ਦੇ, ਅਤੇ ਮੇਰੀ ਸਿਸਟਰ ਵੀ ਇੱਕਦਮ ਹੈਰਾਨ, ਕਿਉਂਕਿ ਮੈਂ ਕੁਛ ਦੱਸ ਕੇ ਤਾਂ ਆਇਆ ਨਹੀਂ ਸੀ ਵੀ ਤੂੰ ਇੱਥੇ ਕਿੱਦਾਂ। ਮੈਂ ਕਿਹਾ ਨਹੀਂ ਮੈਂ ਰਾਹੋਂ ਆਇਆ ਸੀ ਕਿਸੇ ਕੰਮ, ਅਤੇ ਮੈਂ ਸੋਚਿਆ ਚਲੋ ਵਾਪਸੀ ਵੇਲੇ ਤੁਹਾਨੂੰ ਮਿਲ ਕੇ ਚੱਲਦਾ। ਮੈਂ ਨਹੀਂ ਕਿਹਾ ਕਿ ਮੈਂ ਕੀ ਸੋਚ ਕੇ ਆਇਆ ਸੀ ਜਾਂ ਕੀ ਵਿਚਾਰ ਸੀਗੇ ਮੇਰੇ, ਦੱਸਿਆ ਹੀ ਨਹੀਂ। ਤਾਂ ਉਸ ਤੋਂ ਬਾਅਦ ਮੈਂ ਇੱਥੇ ਆ ਗਿਆ, ਇੱਥੇ ਆਇਆ ਅਤੇ ਇੱਥੇ ਮੇਰੇ ਪੁਰਾਣੇ, ਕਿਉਂਕਿ ਸ਼ੌਂਕ ਪੁਰਾਣਾ ਸੀ, ਲਿੰਕ ਬਣੇ ਹੁੰਦੇ ਸੀਗੇ, ਕੁਛ ਮੈਜੀਸ਼ੀਅਨ ਦੋਸਤ ਸੀਗੇ, ਉਹਨਾਂ ਦੇ ਕੋਲੋਂ ਕੁਛ ਸਮਾਨ ਖਰੀਦ ਕੇ ਲਿਆਇਆ ਮੈਂ। ਇੱਕ ਇੱਕ ਦੋ ਦੋ ਪੀਸ ਛੋਟੀਆਂ ਛੋਟੀਆਂ ਆਈਟਮ ਲਿਆਇਆ, ਇੱਕ ਪੀਸ ਆਪਣੇ ਲਈ ਰੱਖ ਲਿਆ, ਇੱਕ ਯਾਰਾਂ ਦੋਸਤਾਂ 'ਚ ਦਿਖਾ ਕੇ ਵੇਚਤਾ। ਅੱਛਾ। ਅਤੇ ਉਹ ਇੱਦਾਂ ਕਰਦੇ ਉਹਦੇ ਪ੍ਰੋਫਿਟ ਨਾਲ ਹੌਲੀ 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 ਸਮਾਨ ਬਿਲਡ ਕਰਦੇ ਰਹੇ। ਅਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਹ ਪੂਰਾ ਸਮਾਨ ਇਹ ਉਸੇ 5 ਰੁਪਏ ਨਾਲ ਹੈ ਜੀ। ਯਾਨੀ ਉਹ ਜਿਹੜਾ ਕੰਡਕਟਰ ਨੇ 5 ਰੁਪਏ ਕਿਰਾਏ ਦੇ ਵਿੱਚੋਂ ਕੱਟ ਕੇ ਦਿੱਤੇ ਸੀ, ਇਹ ਉੱਥੋਂ ਸਫ਼ਰ ਸ਼ੁਰੂ ਹੋਇਆ ਅਤੇ ਅੱਜ ਆਹ ਸਾਰਾ ਕੁਛ ਤੁਸੀਂ ਆਪ ਆਪਣੇ ਹੱਥੀਂ ਬਣਾਏ। ਅੱਛਾ, ਮੈਨੂੰ ਹੁਣ ਦਰਸ਼ਕ ਵੇਖ ਰਹੇ ਨੇ, ਹੋਰ ਇੱਕ ਆਹ ਤੁਸੀਂ ਨਟ ਫੜਿਆ ਹੋਇਆ, ਆਹ ਨਟ ਦਾ ਕੀ ਹਿਸਾਬ ਤਾਂ ਇਹ ਵੀ ਦੱਸੋ। ਇਹ ਨੋਰਮਲ ਨਟ ਬੋਲਟ ਜੀ, ਚੈੱਕ ਕਰੋ ਜੀ, ਖੁੱਲ੍ਹਦਾ ਬੰਦ ਹੁੰਦਾ। ਮੈਂ ਇੱਕ ਮਿੰਟ ਦਰਸ਼ਕ ਤੁਹਾਨੂੰ ਦਿਖਾ ਦਿੰਦਾ, ਮੈਂ ਮਾਈਕ ਰੱਖ ਕੇ ਸਾਈਡ, ਭਾਅ ਜੀ ਤੁਸੀਂ 2 ਮਿੰਟ ਮਾਈਕ ਫੜੋ। ਆਹ ਵੇਖੋ ਕਿ ਇਹ ਦਰਸ਼ਕੋ ਪ੍ਰੋਪਰ ਹੀ ਇਹ ਨੋਰਮਲ ਨਟ ਹੈ, ਨਟ ਬੋਲਟ ਹੈ। ਮੈਂ ਪ੍ਰੋਪਰਲੀ ਚੈੱਕ ਕਰ ਲੈਣਾ, ਬਾਅਦ ਦੇ ਵਿੱਚ ਆਏ ਨਾ ਹੋਵੇ ਵੀ ਕਿਤੇ ਨਾ ਕਿਤੇ ਕੋਈ ਕਿਸੇ ਤਰੀਕੇ ਦਾ ਫਾਲਟ ਵਿੱਚ ਨਿਕਲ ਗਿਆ। ਇਹ ਪ੍ਰੋਪਰ ਨੋਰਮਲ ਨਟ ਬੋਲਟ ਹੈ ਜੀ ਭਾਅ ਜੀ, ਇਹ ਆਪਾਂ ਕਰ ਲਏ ਜੀ। ਲਓ ਜੀ, ਇਹ ਮੈਨੂੰ ਫੜਾ ਦਿਓ। ਹਾਂਜੀ। ਅਤੇ ਇਹਨੂੰ ਇੱਦਾਂ ਖੋਲ੍ਹਣ ਇੱਦਾਂ ਬੰਦ ਕਰਨ 'ਚ ਤੁਹਾਡੀ ਕਾਫੀ ਐਨਰਜੀ ਲੱਗ ਗਈ, ਬਹੁਤ ਟਾਈਮ ਲੱਗ ਗਿਆ, ਲੇਕਿਨ ਮੈਜਿਕ ਦੇ ਵਿੱਚ ਇੱਦਾਂ ਨਹੀਂ ਹੁੰਦਾ। ਮੈਜਿਕ ਦੇ ਵਿੱਚ ਅਸੀਂ ਇਹਨੂੰ ਇੱਦਾਂ
पर ये कोई चुंबक चांबक लाई होगी पक्का? चुंबक नाल चीज़ा चिपक सकदी हैं, इन्नी तेजी नाल घूम नहीं सकदी। एक बार भाजी दोबारा एक बार दोबारा प्लीज़, ये हुण मेरे मन दे विच आ रहा, तुसी दोबारा करके जलूस दिखाओ, मैं एक बार माइक करियो प्लीज़ इनू एक बार दोबारा। मैं कैमरा मैन कहो क्लोजअप करके दिखाने की कोशिश कर रहे भी की चीज़ होंगी असल दे विच, दर्शक भी समझ। क्या बात है, पर मैं हैरान है, मैनू इत्थे 3-4 मिनट लग गए इनू नट नू वापस बोल्ट दे विच पाउंदे नू, ते भाजी ने 1 मिनट नहीं लाया, 10 सेकेंट ही लाए मड़े जे, ते खोल के परा करता भाजी, करदे भी नट नूट फिर आई खोल लैंदे। अच्छा ये ट्रिकां नू वैसे जे आप नॉर्मली देखिए तो सीखण दे विच किन्ना क टाइम लग जांदा वैसे, अंदाजा लाया जावे मैं सीखनी होवे जे? इट्स अ प्रैक्टिस ऑफ ईयर्स एंड ईयर्स, साल लग जांदे, कई साल लग जांदे जी। जब मैं कुछ टाइम इहदी मैजिक दी अकैडमी भी शुरू कीती सी, ते शुरू शुरू दे विच जदों एडमिशन लैनी शुरू करनी उदों स्टूडेंट्स काफ़ी आने, ठीक है, और हफ्ते 15 दिन बाद उन्हां दे विचों अद्धे गैब हो जांदे सी। अच्छा। और महीना पूरा हुंदे हुंदे तक सिर्फ एक या दो बचदे सीगे, वह भी अगले 2 महीने तक वह भी गायब हो जांदे सी। एक्चुअल की है कि पुराने जादूगर ने इनू आर्ट के रूप च ना दिखा के एक ऊपरी शक्ति के रूप च ज़्यादा दिखाया, उस जमाने के हिसाब नाल तरीका ठीक सीगा अपने सीक्रेट्स नू सिक्योर रखने वास्ते, लेकिन उस तरीके ने किते ना किते एक नवा अंधविश्वास क्रिएट करना शुरू करता इस आर्ट के प्रति। जी, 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 बिल्कुल। उस अंधविश्वास के कारण की होया कि इस आर्ट नू 16 कलावां दे विच्चों सब तो उपरला आर्ट गिनिया गया है, उसके बावजूद भी समाज दे विच इहदी उन्नी असैप्टेंस नहीं है, उन्नी इज्जत नहीं, रिस्पैक्ट नहीं हुई जिनी कि इस कला हकदार है, जिनी होनी चाहिए सी, जिनी मतलब कि आप कहने भी लोगों के मन के इज्जत होनी चाहिए सी, उन्नी हुई नहीं। तो उस चीज़ नाल की होया कि ईवन कि मेरे फादर भी इस काम के लिए एक टाइम तक अगेंस्ट सीगे, इसलिए नहीं कि उन्होंने एक काम पसंद नहीं सी, सिर्फ इस करके कि समाजिक जो एक नेचर बनी हुई है ना इस काम के पिछे, यार ये मदारियाँ वाला काम है, ये कोई अपने लैवल का काम है, ओबियसली जिदा देसी घ्यो बिकता हो डालडे वाल क्यों झाकेगा, ठीक है। उस वेले इंडस्ट्री साड़ी टॉप ते सी, और 15 साल उस इंडस्ट्री दे विच साड़ा ओ रुतबा रहा कि असी इत्थे बैठे ऑल ओवर इंडिया दी मार्केट नू कंट्रोल करदे सी। बिल्कुल बिल्कुल। ते लॉसिस दे बाद अज मेरे फादर हुण मेरे नाल हेल्प कराउंदे आ, और मैं सिर्फ अज दी डेट च मैं सिर्फ सैंपल बनाना जी, बाकी सारी प्रोडक्शन है उन्हूं प्रोडक्शन दे विच किद्दां लैके आना है वह सब ये देखते हैं। क्या बात। अच्छा हुण तुसीं आ मैजिक कार्ड्स भी रखे हुए ने अपने कोले, कुछ कार्ड दी ट्रिक्स जरूर हुण दिखा दो जांदे जांदे दर्शकां नूं, मैं कहना हुण क्योंकि वीडियो बाली लंबी भी नहीं करनी, कुछ इंट्रस्टिंग कार्ड ट्रिक्स जरूर दस्सियो जी। जी जी एक्चुअली ये तो सिर्फ पैकिंग है जी, मैजिक लिखा हुआ वैसे कोई ऐसी ऑल डिफरेंट कार्ड्स जी, बिल्कुल अलग अलग कार्ड्स जी जी, ठीक है जी, मैं ऊपरों नीचे ड्रॉप करूँगा जिथे मर्जी मैंने स्टॉप कह दियो, स्टॉप ओके। आज कार्ड है देख लो, कैमरा नू दिखा दो, मैनू ना दिखाइयो। दोस्तों एक कार्ड काढ लिया मैं, आ तुसी वेख लो, इन्हें नोट कर लियो कि मैं भी भुल जा, ये मैं भी वेख लिया जी। अच्छा इतने उपर रख दो जी, लेकिन उपर रखे कार्ड नू लभना सौखा है, बिल्कुल, क्योंकि मैनू पता कि उपर ही पिया जी, आप इनू कट कर दीए, ठीक है, ये बिच विचाले कितने भी चला गया, ठीक है, लेकिन फिर भी क्योंकि कट मैं मारिया हो सकता है दर्शक ये सोचन कि जादूगर है उन्हें तो पता ही होगा कितने रखे है, ठीक है, तो आप एक काम करते हैं हूँ मैं नहीं करूँगा ये जादू, ठीक है, रुको, राइट जी। एक बाजारों में लेके आया सी खिलौना छोटा भीम जी जी, तो आप इनू चाबी दे दें, ओके, किड़े पत्ते ते रुकिया जी है, पत्ता
ਮੂਰਾ ਪਾਸਾ ਪੈਰ ਆ ਆ ਰਿਹਾ ਜੀ ਠੀਕ ਹੈ ਇੱਥੋਂ ਆਪਾਂ ਇਹਨੂੰ ਸੈਪਰੇਟ ਕਰ ਦਿੰਦੇ ਹਾਂ ਠੀਕ ਹੈ ਤਾਂਸ਼ ਨੂੰ ਠੀਕ ਹੈ ਦਰਸ਼ਕੋ ਹੁਣ ਆਹ ਕਾਰਡ 'ਤੇ ਜਿਹੜਾ ਖਿਡਾਉਣਾ ਸੀਗਾ ਇਹ ਰੁਕ ਗਿਆ ਆਹ ਕਾਰਡ ਆਹ ਪੱਤੇ 'ਤੇ ਰੁਕਦਾ ਤਾਂ ਵੀ ਤੁਹਾਡਾ ਪੱਤਾ ਨਹੀਂ ਸੀ ਹੋਣਾ ਜੀ ਜੇ ਇਸ ਤੋਂ ਅਗਲੇ ਪੱਤੇ 'ਤੇ ਰੁਕਦਾ ਉਹ ਵੀ ਤੁਹਾਡਾ ਪੱਤਾ ਨਹੀਂ ਹੋਣਾ ਸੀ ਬਿਲਕੁਲ ਇਹ ਕਿਸ ਪੱਤੇ 'ਤੇ ਆ ਕੇ ਰੁਕਿਆ ਇਸ ਪੱਤੇ 'ਤੇ ਜੀ ਠੀਕ ਹੈ ਜੀ ਜੀ ਔਰ ਇਹ ਸੈਪਰੇਟ ਤੁਸੀਂ ਵੀ ਕੀਤਾ ਜੀ ਹੁਣ ਇਹ ਪੱਤਾ ਸੈਪਰੇਟ ਹੋ ਚੁੱਕਾ ਜੀ ਮੈਂ ਇਹਨੂੰ ਬਦਲ ਨਹੀਂ ਸਕਦਾ ਠੀਕ ਹੈ ਆਪਣਾ ਪੱਤਾ ਬੋਲੋ ਹੁਕਮ ਦਾ ਤਿੱਕਾ ਤਿੰਨ ਨੰਬਰ ਤਿੱਕੀ ਹੁਕਮ ਥ੍ਰੀ ਆਫ ਸਪੇਡਸ ਜੀ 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 ਅਤੇ ਜਿਸ ਪੱਤੇ 'ਤੇ ਛੋਟਾ ਭੀਮ ਆ ਕੇ ਰੁਕਿਆ ਸੀਗਾ ਉਹ ਪੱਤਾ ਹਾਲੇ ਵੀ ਇੱਥੇ ਹੀ ਪਿਆ ਜੀ ਇਹਨੂੰ ਖੋਲੋ ਦਿਖਾ ਰਹਾ ਤੁਹਾਨੂੰ ਹਾਂ ਦਿਖਾ ਦਿਓ ਬਾਤ ਹੈ ਦਰਸ਼ਕੋ ਉਹੀ ਪੱਤਾ ਜਿਹੜਾ ਆਪਾਂ ਤਾਂ ਤੁਸੀਂ ਬੈਠ ਕੇ ਮੈਂ ਇੱਥੇ ਬੈਠ ਕੇ ਤੁਸੀਂ ਘਰੇ ਬੈਠ ਕੇ ਚੂਜ਼ ਕੀਤਾ ਸੀਗਾ ਆ ਛੋਟੇ ਭੀਮ ਨੇ ਲੱਡੂ ਲੱਡੂ ਖਾ ਕੇ ਘਰੋਂ ਆਇਆ ਹੋਊਗਾ ਅਤੇ ਇਹਨੇ ਪੈਰ ਲਾ ਕੇ ਦੱਸਤਾ ਭਾਅ ਜੀ ਪਰ ਇਹ ਹਰਾ ਇੱਕ ਕੋਈ ਹੋਰ ਟ੍ਰਿਕ ਕਾਰਡ ਦੀ ਜੀ ਸੋ ਮੈਜੀਸ਼ੀਅਨ ਨੂੰ ਤਾਂ ਫਿਰ ਵੀ ਪਤਾ ਹੋ ਸਕਦਾ ਲੇਕਿਨ ਇੱਕ ਖਿਲੋਣਾ ਇਹਨੂੰ ਕੀ ਪਤਾ ਹੋਊਗਾ ਚਲੋ ਓਕੇ ਮੈਂ ਇੱਦਾਂ ਫਲੈਸ਼ ਕਰੂੰਗਾ ਜੀ ਜਿੱਥੇ ਤੁਹਾਡਾ ਦਿਲ ਕਰੇ ਮੈਨੂੰ ਸਟੋਪ ਕਹਿ ਦਿਓ ਠੀਕ ਹੈ ਜੀ ਸਟੋਪ ਓਕੇ ਇੱਥੇ ਜੋ ਵੀ ਕਾਰਡ ਹੈ ਦੇਖ ਲਓ ਮੈਨੂੰ ਨਹੀਂ ਦਿਖਾਉਣਾ ਦੋਸਤੋ ਆਹ ਕਾਰਡ ਚੂਜ਼ ਕੀਤਾ ਐਤਕੀ ਆਪਾਂ ਆਹ ਕਾਰਡ ਚੂਜ਼ ਕਰ ਲਿਆ ਵੇਖਦੇ ਹਾਂ ਹੁਣ ਜੀ ਇਹਨੂੰ ਇੱਦਾਂ ਕਰੋ ਆਪਣੇ ਜੇਬ 'ਚ ਰੱਖ ਲਓ ਮੈਨੂੰ ਨਾ ਦਿਖਾਇਓ ਚਲੋ ਇਹ ਕਾਰਡ ਮੈਂ ਜੇਬ 'ਚ ਪਾ ਲਾਂ ਹਾਂਜੀ ਹਾਂਜੀ ਪਾ ਦੇ ਜੀ ਔਰ ਮੈਂ ਦੇਖਿਆ ਨਹੀਂ ਤੁਹਾਡਾ ਕਾਰਡ ਕਿਹੜਾ ਜੀ ਬਿਲਕੁਲ ਆਪਣੇ ਕਾਰਡ ਬਾਰੇ ਸੋਚੋ ਬੋਲਣਾ ਨਹੀਂ ਹੈ ਸੋਚਣਾ ਹੈ ਠੀਕ ਹੈ ਜੀ ਨਹੀਂ ਸਰ ਰੁਕਣਾ ਨਹੀਂ ਹੈ ਰਿਪੀਟ ਕਰਦੇ ਜਾਓ ਨਹੀਂ ਹੌਲੀ ਹੌਲੀ ਨਹੀਂ ਤੇਜ਼ ਰਿਪੀਟ ਕਰੋ ਇੱਦਾਂ ਅੱਠੀ ਚੇੜ ਦਿਖਾ ਦਿਓ ਦਰਸ਼ਕਾਂ ਨੂੰ ਦਰਸ਼ਕ ਕਮਾਲ ਕਰਦੀ ਮੈਂ ਅਜੇ ਮਨ 'ਚ ਮੈਂ ਅਜੇ ਮਨ 'ਚ ਬੋਲਦਾ ਸੀਗਾ ਅੱਠੀ ਚੜ ਭਾਜੀ ਇੱਕ ਵਾਰ ਹੋਰ ਮੈਂ ਮੇਰੇ ਮਨ ਦੇ ਵਿੱਚ ਕਾਲ ਪੈ ਰਹੀ ਇੱਕ ਵਾਰ ਦੁਬਾਰਾ ਕਮਾਲ ਇੱਥੇ ਤਾਂ ਨਹੀਂ ਕੋਈ ਸ਼ਕਤੀ ਚਲੋ ਕੋਈ ਨਹੀਂ ਫਿਰ ਕੋਈ ਪੱਤਾ ਜਿੱਥੇ ਮਰਜ਼ੀ ਸਟੋਪ ਕੋਲ ਜੀ ਜੀ ਸਟੋਪ ਓਕੇ ਚੱਕ ਲਓ ਪੱਤਾ ਜੀ ਲਓ ਵੀ ਦਰਸ਼ਕੋ ਐਤਕੀ ਆਪਾਂ ਚੂਜ਼ ਕਰ ਲਿਆ ਆਹਾ ਐਤਕੀ ਆਪਾਂ ਭਾਜੀ ਨੂੰ ਹੁਣ ਹਰਾਉਣਾ ਹੈ ਠੀਕ ਹੈ ਮੰਨਣਾ ਹੀ ਨਹੀਂ ਵਿਆਹ ਆਪਣਾ ਪੱਤਾ ਸੀ ਮੰਨਣਾ ਹੀ ਨਹੀਂ ਆਪਾਂ ਆਹ ਭਾਜੀ ਪਾ ਲਾ ਮੈਂ ਜੇਬ 'ਚ ਹਾਂਜੀ ਇਹ ਪਾ ਲਈ ਜੇਬ 'ਚ ਲਓ ਜੀ ਜੀ ਹੁਣ ਮੈਂ ਹੁਣ ਵੀ ਤੁਹਾਡਾ ਪੱਤਾ ਮੈਂ ਦੇਖਿਆ ਨਹੀਂ ਹੈ ਠੀਕ ਹੈ ਜੀ ਨੰਬਰ ਤਾਂ ਉਹੀ ਹੈ ਜੀ ਪਾਉਣ ਦਾ ਲੇਕਿਨ ਨਹੀਂ ਉਹ ਨਹੀਂ ਹੈ ਦਿਖਾਓ ਕੈਮਰੇ ਨੂੰ ਇਹ ਸ਼ਰੇਆਮ ਧੱਕਾ ਹੋ ਰਿਹਾ ਅੱਜ ਪੱਤਰਕਾਰ ਦੇ ਨਾਲ ਇੰਟਰਵਿਊ ਦੇ ਵਿੱਚ ਪਰ ਮੈਂ ਹੈਰਾਨ ਹਾਂ ਕਿ ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਦੋਸਤ ਤੁਹਾਨੂੰ ਗੱਲ ਕੀਤੀ ਸੀ ਚਲੋ ਇੱਕ ਐਜ਼ ਆ ਇੰਟਰਟੇਨਮੈਂਟ ਸੋਰਸ ਆਪਾਂ ਇਸ ਸਮੇਂ ਇਸ ਇੰਟਰਵਿਊ ਦੇ ਵਿੱਚ ਆਪਾਂ ਕਰ ਰਹੇ ਹਾਂ ਤੁਹਾਨੂੰ ਹਸਾਉਣ ਦੀ ਇੱਕ ਤਰੀਕਾ ਲੱਭ ਰਹੇ ਹਾਂ ਪਰ ਜਿਹੜੀ ਜਿਹੜੀ ਟ੍ਰਿਕ ਕੀਤੀ ਹੈ ਨਾ ਭਾਅ ਜੀ ਨੇ ਮੈਂ ਸੱਚੀ ਕਹਿ ਰਿਹਾ ਐਜ਼ ਆ ਆਡੀਅੰਸ ਬਣ ਕੇ ਵੀ ਐਜ਼ ਆ ਇੰਟਰਵਿਊਅਰ ਨਹੀਂ ਐਜ਼ ਆ ਆਡੀਅੰਸ ਬਣ ਕੇ ਇੱਥੇ ਬੈਠਾ ਮੈਂ ਪਰ ਇਕੱਲੀ ਇਕੱਲੀ ਚੀਜ਼ ਮੈਨੂੰ ਬੜੀ ਹੈਰਾਨ ਕਰ ਰਹੀ ਹੈ ਚਾਹੇ ਨਟ ਬੋਲਟ ਹੋਣ ਉਹ ਕਾਜੂ ਕੱਢਦੇ ਹੋਣ ਕੁਆਇਨ ਹੋਵੇ ਆ ਕਾਰਡਸ ਹੋਣ ਇਕੱਲੀ ਇਕੱਲੀ ਚੀਜ਼ ਬੜੀ ਕਮਾਲ ਦੀ ਹੈ ਅੱਛਾ ਭਾਅ ਜੀ ਇੱਕ ਗੱਲ ਦੱਸੋ ਜਾਂਦੇ ਆਪਾਂ ਦਰਸ਼ਕਾਂ ਨੂੰ ਸਵਾਲ ਵੀ ਕਰ ਲਈ ਜਿਹੜੇ ਦਰਸ਼ਕਾਂ ਦੇ ਮਨ ਦੇ ਵਿੱਚ ਸਵਾਲ ਹੋਣਗੇ ਕਿਸੇ ਦੇ ਮਨ ਦੇ ਵਿੱਚ ਆ ਜਾਂਦਾ ਹੁੰਦਾ ਕਿ ਮੈਂ ਮੈਜਿਕ ਟ੍ਰਿਕ ਸਿੱਖਣੀਆਂ ਨੇ ਜਾਂ ਕਈ ਵਾਰ ਕੋਈ ਮੈਜੀਸ਼ੀਅਨ ਦੇਖ ਰਿਹਾ ਹੋਵੇ ਤੁਹਾਨੂੰ ਕਹਿੰਦਾ ਹੋਵੇ ਭਾਈ ਮੈਂ ਤਾਂ ਸੁਣਿਆ ਤੁਹਾਡੇ ਕੋਲ ਤੁਸੀਂ ਆਲ ਓਵਰ ਦੀ ਇੰਡੀਆ ਜਿੰਨਾ ਵੀ ਮੈਜਿਕ ਟ੍ਰਿਕਸ ਦਾ ਪ੍ਰੋਡਕਸ਼ਨ ਦਾ ਸਮਾਨ ਆ ਤੁਸੀਂ ਐਕਸਪੋਰਟ ਮਤਲਬ ਕਿ ਭੇਜਦੇ ਹੋ ਸਾਰਾ ਇੱਧਰ ਉੱਧਰ ਭੇਜਦੇ ਹੋ ਇੰਡੀਆ ਦੇ ਵਿੱਚ ਉਹ ਦਰਸ਼ਕ ਤੁਹਾਡੇ ਹੁਣ ਨੰਬਰ ਚਾਹ ਰਹੇ ਹੋਣਗੇ ਵੀ ਕਿਸ ਤਰੀਕੇ ਨਾਲ ਨੰਬਰ ਭਾਜੀ ਦਾ ਮਿਲ ਜਾਵੇ ਮਨੋਜ ਜੈਨ ਦਾ ਉਹ ਨੰਬਰ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ ਦੇਖੋ ਜੀ ਜੋ ਜਾਦੂਗਰ ਵੀਰ ਹੈ ਜੀ ਜੋ ਹੋਰ ਕੁਆਲਿਟੀ ਮੈਜਿਕ ਪ੍ਰੋਪਸ ਲੈਣਾ ਚਾਹੁੰਦੇ ਹੈ ਤਾਂ ਜਾਂ ਕੋਈ ਜੋ ਜਾਦੂ ਦੇ ਵਿੱਚ ਸੀਰੀਅਸਲੀ ਇੰਟਰਸਟਿਡ ਹੈ ਔਰ ਜੋ ਕਿ ਇਸ ਪ੍ਰੋਫੈਸ਼ਨ ਨੂੰ ਐਜ਼ ਏ ਇੱਕ ਕੈਰੀਅਰ ਦੇ ਰੂਪ 'ਚ ਅੱਗੇ ਲੈ ਕੇ ਆਉਣਾ ਚਾਹੁੰਦਾ ਹੈ ਅਤੇ ਉਹਨਾਂ ਲਈ ਮੈਂ ਪੂਰੀ ਟ੍ਰੇਨਿੰਗ ਜਾਂ ਔਰ ਕੁਆਲਿਟੀ ਪ੍ਰੋਪ ਜੋ ਵੀ ਜ਼ਰੂਰੀ ਸਮਾਨ
नो हाउ है, टेक्निकल नो हाउ भी असं प्रोवाइड करांगे जी। ऑल ओवर इंडिया या बाहर अब्रॉड भी जी। जो कोई मैजिशियन, प्रोफेशनल मैजिशियन है जी। मेरे प्रोडक्ट्स लेना चाहता है या कोई अपकमिंग हॉबी दे रूप च मैजिशियन बनना चाहता है, इनू कैरियर दे रूप च अपनाना चाहता है, तो यह जे हर स्टूडेंट नू भी असी टेक्निकल नो हाउ भी प्रोवाइड करांगे और उन्हां दा वेलकम है। मेरे वालों कोई भी उन्होंने जो जरूरत होवे हेल्प दी तो वो मैनू कॉन्टैक्ट कर सकते हैं। तो मेरा नंबर जो है जी। बिजनेस नंबर जो है 9646823259 जी। ये बिजनेस नंबर है जी। जी ऑर्डर बुक कर सकते जी। जी और असी ऑल ओवर इंडिया पार्सल सप्लाई भी करते हैं आइटम्स दी मैजिशियंस। मान लो बाहरों दर्शक देख रहे हो, बाहरों किसी ने मंगाना हो तो बाहर भी एक्सपोर्ट कर दोगे जी। जी जेड़े जेड़े भी देशों पोस्टल सर्विसेज ऑन है, अवेलेबल है जी। वो हर देश दे विच असी समान भेज दे। अज दी डेट च मेरा समान दुबई च भी जाता है, अमेरिका च भी जाता है, कैनेडा च भी जा चुका है। तो इसलिए जिथे जिथे भी पोस्टल सर्विस है जी। बहुत बहुत धन्यवाद भाई, तुसी अपना कीमती समय दिता भाई। तुहाडा भी बहुत बहुत धन्यवाद जी। तुहानू मैं कहना सेहत तुहाडी रब दिन दुगड़ी रात चौगुणी तरक्की दा भाग रखे। सो दर्शकों उम्मीद करदा तुहानू जिहड़ी वीडियो चंगी लगी होगी, या छोटा भीम जां तां मैं घरे लै जाणा, दो तीन वार मम्मी नूं ट्रिक दिखा के देखदा वी कित्थे रुकदा इह, चांडे पए या की पए उह बाद दी गल है, पर एंटरटेनमेंट पूरा हुंदा। अज दी वीडियो उन्हां वास्ते एंड दे विच मैं दुबारा फिर कह रहा भी खास उन्हां वास्ते सी जिहड़े अपनी जिंदगी तो हार चुके ने, जिवें भाजी उन्हां दी जिंदगी दे विच वी इक मोड़ आया सीगा, जिवें गल कीती ना शुरुआत विच इक ट्विस्ट आ। ट्विस्ट ए सी कि एक टाइम आया सी कि जिहड़ा बिजनेस सी इहनां दा उह इन्ना क डाउनफॉल हो गया वी कोले कुछ नहीं सी बचिया, पर उस तो बाद करनी चाही मन दे विच ठाण ली कि हाँ एक हॉबी नूं एज अ प्रोफेशन यूज़ करना चाहिया। तो अज पूरे देश दे विच मैं कह सकदा कि मनोज जैन जी नूं बड़े लोग जानते हैं, बाय नेम जानते हैं, लोग पहचानते हैं कि हाँ मैजिशियन असी टीवी पर वेख्या सीगा, हुनरबाज दे विच वेख्या सी, इंडियाज़ गॉट टैलेंट दे विच वेख्या सीगा, इही मनोज जैन जी ने। उम्मीद करदा वीडियो चंगी लगी होगी, वीडियो नूं वध तों वध शेयर कर दिओ, हो सकदा तुहाडे एक शेयर उस बंदे दा दिन बना दे जिहदा दिन अज चंगा नहीं सी चढ़िया, कहिंदा होवे वी यार अज मेरी जिंदगी दे विच आह नहीं चंगा हो रहा, आह नहीं चंगा हो रहा, आह वीडियो वेख के कितना कितने उहदे चेहरे ते मुस्कान आऊगी, तो जे मुस्कान आ गई तो मैनूं लगदा मेरी वीडियो सफल हो जाऊगी। उम्मीद करदा वीडियो चंगी लगी होगी, वीडियो नूं वध तों वध शेयर करदे, असीं होर वीडियोज़ समय समय सिर तुहाडे तक सांझी करदा रहूँगा। तद तक लई मैनूं यानी कि गुरप्रीत सिंह ਵੱਲੋਂ ਦੇ ਇਜਾਜ਼ਤ ਤੇ ਵੇਖਦੇ ਰਹੋ ਪੰਜਾਬ ਨਿਊਜ਼। ਧੰਨਵਾਦ।